ए प्रोग्राम प्राइम एशिया टीवी दी प्रॉपर्टी है। इस दे कंटेंट नू ऑडियो या फिर वीडियो रूप विच चोरी करके यूट्यूब फेसबुक या होर किसे माध्यम राही वर्तना कॉपीराइट कानून दी उलंघना है। अजिहा करन ते कानूनी कार्रवाई की जाएगी। जज दा विचार प्राइम एशिया टैलीविजन देख रहे सारे दर्शकों का एक बार फिर तो स्वागत करते हैं जी प्रोग्राम जज दा विचार दे विच। मैं गुरप्रीत संधावालिया ते मैं हां हरमनथ हिंद। ते एक बार फिर तो आप सब नू आजादी दिवस दियां बहुत बहुत मुबारक। उन्हां नू का दियां मुबारक हो ता कनेडे च बैठे ने। देखो जी कनेडे ता ही बैठे ने जे इधरों आजाद होया नहीं तो गोरियां ने कित्थे निकल देना सी। गल तो सही है। ਕੱਲਾ ਕੈਨੇਡਾ ਹੀ ਨਹੀਂ ਅਮਰੀਕਾ ਹੋਰ ਪਤਾ ਨਹੀਂ ਮਤਲਬ ਜਿੱਥੇ ਜਿੱਥੇ ਵੀ ਅਸੀਂ ਦੇਖੇ ਜਾਂਦੇ ਹਾਂ ਜੀ ਉਸ ਉਹਦੇ ਵਿੱਚ ਹੈ। ਬਾਕੀ ਤੁਸੀਂ ਪ੍ਰਾਈਮ ਏਸ਼ੀਆ ਟੀਵੀ ਦੀ ਜਿਹੜੀ ਉਹ ਆਜ਼ਾਦੀ ਦਿਵਸ ਦੀਆਂ ਮੁਬਾਰਕਾਂ ਵਾਲੀ ਵੀਡੀਓ ਸੀ ਉਹਨੂੰ ਸ਼ੇਅਰ ਕੀਤਾ ਸੀ। ਖੈਰ ਕਿਹਾ ਵੀ ਇਹ ਸੀਗਾ ਵੀ ਬਿਲਕੁਲ ਸ਼ੇਅਰ ਨਾ ਕਰਿਓ ਜੇ ਤੁਹਾਨੂੰ ਪਸੰਦ ਨਾ ਆਵੇ ਤਾਂ। ਪਰ ਚਲੋ ਉਹਦੇ ਨੂੰ ਹੁਣ ਤੁਸੀਂ ਐਪਰੀਸ਼ੀਏਟ ਕੀਤਾ ਜੀ ਉਹਦੇ ਲਈ ਅਸੀਂ ਬਹੁਤ ਧੰਨਵਾਦੀ ਹਾਂ ਤੁਹਾਡੇ। ਬਾਕੀ ਅੱਜ ਇਹਨੇ ਸੀਰੀਅਸ ਕਿਵੇਂ ਮਤਲਬ ਸੀਰੀਅਸ ਆਜ਼ਾਦੀ ਦਿਵਸ ਦੀਆਂ ਨਾ ਜੀ ਮੁਬਾਰਕਾਂ। ਖੈਰ ਉਹ ਤੁਸੀਂ ਮੇਰਾ ਖਿਆਲ ਵੀਡੀਓ ਜਿੰਨੇ ਜਿੰਨੇ ਵੀ ਉਹ ਦੇਖੀ ਉਹਦੇ ਤੋਂ ਥੋੜ੍ਹਾ ਜਿਹਾ ਅੰਦਾਜ਼ਾ ਤਾਂ ਹੋ ਹੀ ਗਿਆ ਹੋਣਾ ਹਰੇਕ ਨੂੰ ਕਿ ਆਜ਼ਾਦੀ ਦੀ ਗੱਲਬਾਤ ਆਉਂਦੀ ਜ਼ਰੂਰ ਹੈ ਪਰ ਪਤਾ ਨਹੀਂ ਕਿਉਂ ਜਿਹੜੇ ਜਸ਼ਨ ਜੇ ਹੈ ਨਾ ਉਹ ਜਾਲੀ ਲੱਗਦੇ। ਆਫਕੋਰਸ ਇਹ ਪਤਾ ਨਹੀਂ ਕਿਉਂ ਇਹ ਫੀਲਿੰਗ ਜਿਹੜੀ ਹੈ ਜਿੱਦਾਂ ਹੁਣ ਆਪਾਂ ਜ਼ਿਕਰ ਕਰੀਏ ਤਾਂ ਕੈਨੇਡਾ ਦਾ ਹੈਪੀ ਬਰਥਡੇ ਨਿਕਲ ਕੇ ਗਿਆ ਸੀ ਸਾਰੇ। ਮਤਲਬ ਪਤਾ ਕੀ ਹੈ ਮੈਂ ਇਹੀ ਚੀਜ਼ ਸੋਚ ਰਹੀ ਸੀ ਵੀ ਸਾਰੇ ਕਿੰਨੇ ਖੁਸ਼ ਹਨ ਈਵਨ ਜਿਹੜੇ ਕੈਨੇਡਾ 'ਚ ਨਹੀਂ ਰਹਿੰਦੇ ਮੇਰੇ ਵਰਗੇ ਉਹਨਾਂ ਨੇ ਵੀ ਹੈਪੀ ਬਰਥਡੇ ਕੈਨੇਡਾ ਕਿਹਾ ਹੈ ਨਾ। ਪਰ ਆਪਣੇ ਮੁਲਕ 'ਚ ਸਭ ਤੋਂ ਵੱਡੀ ਚੀਜ਼ ਜਿਹੜੀ ਸੋਚਣ ਦਾ ਵਿਸ਼ਾ ਹੈ ਉਹ ਇਹ ਆ ਕਿ ਤੁਸੀਂ ਕਿਸੇ ਵੀ ਬੰਦੇ ਨੂੰ ਨਾ ਅੱਜ ਰਾਹ 'ਚ ਤੁਰੇ ਜਾਂਦੇ ਨੂੰ ਕਹੋ ਵੀ ਆਜ਼ਾਦੀ ਦੀਆਂ ਤੈਨੂੰ ਮੁਬਾਰਕਾਂ ਅਤੇ ਉਹਦੇ ਮੂੰਹੋਂ ਇਹੀ ਗੱਲ ਨਿਕਲਦੀ ਕਾਹਦੀ ਆਜ਼ਾਦੀ, ਕੌਣ ਕਹਿੰਦਾ ਵੀ ਅਸੀਂ ਆਜ਼ਾਦ ਹਾਂ ਹੈ ਨਾ। ਸੋ ਇਹ ਚੀਜ਼ ਚੁੱਭਦੀ ਹੈ ਕਿ ਜੇ ਇਸ ਮੁਲਕ ਦਾ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ ਉਸ ਮੁਲਕ ਦੇ ਲੋਕਾਂ ਨੂੰ ਹੀ ਨਹੀਂ ਲੱਗਦਾ ਕਿ ਅਸੀਂ ਆਜ਼ਾਦ ਹਾਂ। ਹਾਂ ਸੋ ਇਹ ਇੱਕ ਵੱਡਾ ਝੋਲ ਹੈਗਾ। ਸੋ ਇਹਦੇ 'ਤੇ ਅੱਜ ਥੋੜ੍ਹੀ ਜਿਹੀ ਡਿਸਕਸ਼ਨ ਕਰਦੇ ਹਾਂ ਕਿਉਂਕਿ ਅੱਜ ਆਜ਼ਾਦੀ ਦਿਵਸ ਦੀਆਂ ਫਿਰ ਮੁਬਾਰਕਾਂ ਹੀ ਹੈ। ਸੋ ਉਹਨਾਂ ਮੁਬਾਰਕਾਂ ਦੇ ਵਿੱਚ ਆਪਾਂ ਜ਼ਰੂਰ ਇਸ ਪਾਸੇ ਚੱਲਦੇ ਹਾਂ। ਹੁਣ ਜਦੋਂ ਆਪਾਂ ਗੱਲ ਕਰਦੇ ਹਾਂ ਜੀ ਆਜ਼ਾਦੀ ਦੀ ਅਤੇ ਆਜ਼ਾਦੀ ਬੰਦਾ ਸੋਚਦਾ ਵੀ ਮਿਲੀ ਨਹੀਂ ਜਿਹੜੀ ਕਿ ਮਿਲਣੀ ਚਾਹੀਦੀ ਹੈ। ਸੋ ਕਿਹੜੀ ਕਿਹੜੀ ਚੀਜ਼ ਐਸੀ ਹੈ ਜਿਹਦੇ ਤੋਂ ਅੱਜ ਵੀ ਇਹ ਭਾਰਤ ਦੇਸ਼ ਮਹਾਨ ਦੇ ਵਾਸੀ ਵਿਚਾਰੇ ਆਜ਼ਾਦੀ ਦੀ ਭਾਲ 'ਚ ਨੇ ਕਿ ਸ਼ਾਇਦ ਸਾਨੂੰ ਕਿਤੇ ਨਾ ਕਿਤੇ ਆਜ਼ਾਦੀ ਮਿਲ ਜਾਵੇ। ਪਹਿਲੀ ਗੱਲ ਜਿਹੜੀ ਮੇਰੇ ਜ਼ਿਹਨ 'ਚ ਆਉਂਦੀ ਉਹ ਹੈ ਭ੍ਰਿਸ਼ਟਾਚਾਰ। ਇਹ ਇੱਕ ਐਸਾ ਮੁੱਦਾ ਭ੍ਰਿਸ਼ਟਾਚਾਰ ਜਿਹਦੇ 'ਚੋਂ ਨਿਕਲ ਕੇ ਹਰੇਕ ਨੂੰ ਜਾਣਾ ਪੈਂਦਾ, ਜਿਹਦੇ ਤੋਂ ਇਲਾਵਾ ਕਿਸੇ ਨੂੰ ਕੋਈ ਰਾਹ ਵੀ ਨਹੀਂ ਦੇਖਦਾ ਅਤੇ ਹਰ ਬੰਦਾ ਉਹ ਤੋਂ ਛੁਟਕਾਰਾ ਵੀ ਭਾਲਦਾ। ਕਿਉਂਕਿ ਨਾ ਮੈਨੂੰ ਇਹ ਲੱਗਦਾ ਹੁੰਦਾ ਕਿ ਵੀ ਇਹ ਇੱਕ ਤਰ੍ਹਾਂ ਨਾਲ ਇਸ ਮੁਲਕ ਨੂੰ ਲੱਗੀ ਹੋਈ ਉਹ ਬਿਮਾਰੀ ਹੈ ਜਿਹੜੀ ਇਹਦੀ ਗਰੋਥ ਇਹਦੇ ਵਾਧੇ ਜਾਂ ਇਹਦੀ ਡਿਵੈਲਪਮੈਂਟ ਦੇ ਵਿੱਚ ਸਭ ਤੋਂ ਵੱਡਾ ਰੋੜ ਹੈ। ਬਿਲਕੁਲ ਹੈਰਾਨਗੀ ਦੀ ਗੱਲ ਹੈ ਜੀ, ਇੱਕ ਆਮ ਹਿਸਾਬ ਕਿਤਾਬ ਜਦੋਂ ਲੱਗਦਾ ਬੰਦਾ ਕਹਿੰਦਾ ਜੀ ਆਹ ਫਲਾਨਾ ਕੰਮ ਕਰਨਾ ਕੀ, ਮਿਸਤਰੀ ਸਾਹਿਬ ਦਾ ਹਿਸਾਬ ਕਿਤਾਬ ਕੁਝ ਹਜ਼ਾਰਾਂ ਤੋਂ ਕੁਝ ਲੱਖਾਂ 'ਤੇ ਮੁੱਕ ਜਾਂਦਾ। ਜਦਕਿ ਤੁਸੀਂ ਸਰਕਾਰੀ ਕੰਮ ਨੂੰ ਕਰਨ ਬਹਿ ਜਾਓ ਅਤੇ ਕਿਤੇ ਚਾਹੇ ਸਹੁੰ ਚੁੱਕ ਸਮਾਗਮ ਵੀ ਹੋਵੇ ਨਾ ਅਤੇ ਉਹਦਾ ਖਰਚਾ ਵੀ ਕਰੋੜਾਂ 'ਚ ਪਹੁੰਚ ਜਾਂਦਾ, ਮੈਨੂੰ ਸਮਝ ਨਹੀਂ ਆਉਂਦੀ ਕਿਉਂ। ਪਤਾ ਨਹੀਂ ਉੱਥੇ ਜਾਂ ਤਾਂ ਕੋਈ ਸਪੈਸ਼ਲ ਟਾਈਪ ਦਾ ਕੋਈ ਸੀਮੈਂਟ ਲਾਉਂਦੇ ਆ ਜਾਂ ਸਪੈਸ਼ਲ ਟਾਈਪ ਦੀਆਂ ਪਤਾ ਨਹੀਂ ਕਿਹੜੀਆਂ ਉੱਥੇ ਤਿਆਰੀਆਂ ਹੁੰਦੀਆਂ ਨੇ ਕਿ ਜੇ ਆਪਾਂ ਇੱਕ ਆਮ, ਚਲੋ ਉਹ ਤਾਂ ਦੂਰ ਦੀ ਗੱਲ ਹੈ ਕਿ ਇੱਕ ਆਮ ਘਰੇ ਵੀ ਜੇ ਬੋਰ ਕਰਾਉਣਾ ਨਲਕਾ ਲਵਾਉਣਾ ਨਾ ਤਾਂ ਅੱਜ ਕੱਲ੍ਹ ਬਹੁਤ ਹੀ ਤਾਂ 50-60 ਹਜ਼ਾਰ 'ਚ ਲੱਗ ਜਾਂਦਾ ਹੈ ਨਾ ਜੇ ਤੁਸੀਂ ਵਧੀਆ ਕੁਆਲਿਟੀ ਦਾ ਮਾਲ ਪਾਉਂਦੇ ਹੋ ਐਂਡ ਆਪਣੀ ਮਰਜ਼ੀ ਦਾ ਕੰਮ ਕਰਾਉਂਦੇ ਹੋ, ਰਾਈਟ। ਐਂਡ ਇਹੀ ਜੇ ਕਿਤੇ ਸਰਕਾਰੀ ਮਹਿਕਮੇ 'ਚ ਲੱਗਣਾ ਹੁੰਦਾ ਜਾਂ ਕਿਸੇ ਸਰਕਾਰੀ ਥਾਂ 'ਤੇ ਲੱਗਣਾ ਹੁੰਦਾ ਤਾਂ ਉਹ ਪਤਾ ਨਹੀਂ ਕਾਹਤੇ ਟੈਂਡਰ ਜਿਹੜੇ ਲੱਖਾਂ 'ਚ ਚੱਲ ਜਾਂਦੇ ਨੇ ਐਂਡ ਆਫਟਰ ਦੈਟ ਉਹ ਜਿਹੜੀ ਚੀਜ਼ ਆ ਜੇ ਉਹ ਮਤਲਬ ਲਗਾਈ ਹੈ ਚੀਜ਼ ਅਤੇ ਉਹ ਵੀ ਮਹੀਨਾ ਕੀ ਕੱਢਦੀ ਹੈ, ਉਦੋਂ ਬਾਅਦ ਜਾਂ ਪਾਈਪ ਫਟ ਗਏ ਜਾਂ ਕਦੀ ਕੁਛ ਹੋ ਗਿਆ ਕਦੀ ਕੁਛ ਹੋ ਗਿਆ ਹੈ ਨਾ। ਵੀ ਸਮਝ ਨਹੀਂ ਆਉਂਦਾ ਵੀ ਘਰ ਵਾਲਾ ਕੰਮ ਤਾਂ ਉਹ ਜਿਹੜਾ ਇੱਕ ਵਾਰੀ ਕਰਾਇਆ 10-10, 12-12, 20-20 ਸਾਲ ਤਾਂ ਹੀ ਚੱਲਦਾ ਅਤੇ ਉੱਥੇ ਵੱਧ ਪੈਸੇ ਲਾ ਕੇ ਵੀ ਉਹੀ ਕੰਮ ਮਹੀਨਾ ਵੀ ਨਹੀਂ ਕੱਢਦਾ। ਵੱਡੀ ਹੈਰਾਨਗੀ ਮੈਂ ਤੁਹਾਨੂੰ ਦੱਸ ਦਿੰਦਾ, ਜਿੱਦਾਂ ਹੁਣ ਗੋਰਿਆਂ ਤੋਂ ਕਹਿੰਦੇ ਮੁਲਕ ਆਜ਼ਾਦ ਕਰਾਇਆ ਸੀ ਅਤੇ ਗੋਰਿਆਂ ਦੀ ਬਣੀ ਰੇਲਵੇ 67% ਜੋ ਕਰ ਗਏ ਉਹਦਾ ਉਹੀ ਚੱਲੀ ਜਾਂਦਾ, 3-4% ਗਾਂ ਭਾਰਤ ਵਰਸ਼ ਦੇ ਜਿਹੜੇ ਗਾਂ ਆਏ ਮੰਤਰੀ ਸਾਹਿਬਾਨ ਅਤੇ ਹੋਰ ਮੰਤਰਾਲੇ ਸੀ ਉਹਨਾਂ ਦਾ ਕੀਤਾ ਹੋਇਆ, ਉਹਨਾਂ ਦੇ ਬਣਾਏ ਹੋਏ ਸਟੇਸ਼ਨ, ਉਹਨਾਂ ਦੀਆਂ ਬਣਾਈਆਂ ਹੋਈਆਂ ਲਾਈਨਾਂ, ਉਹਨਾਂ ਦਾ ਬਣਾਇਆ ਹੋਇਆ ਸਾਰਾ ਕੁਛ ਉਹ ਅੱਜ ਤੱਕ ਚੱਲੀ ਜਾਂਦਾ। ਅਤੇ ਜਿਹੜਾ ਉਦੋਂ ਬਾਅਦ ਕਿਤੇ ਨਵੀਆਂ ਚੀਜ਼ਾਂ ਬਣਾਉਣ ਦੀ ਗੱਲ ਕਰ ਲਓ, ਕੰਸਟਰਕਸ਼ਨ ਦੀ ਗੱਲ ਕਰ ਲਓ, ਉਹ 2-4-5 ਸਾਲ ਬਾਅਦ ਇੱਟਾਂ ਕਿਤੇ ਹੁੰਦੀਆਂ, ਬੁਰਜੀ ਕਿਤੇ ਹੁੰਦੀ ਹੈ ਅਤੇ ਮਾਹੌਲ ਜਿਹਾ ਵੇਖ ਕੇ ਬੰਦਾ ਕਹਿੰਦਾ ਇਸ ਬਿਲਡਿੰਗ ਨੂੰ ਅਸੁਰੱਖਿਅਤ ਘੋਸ਼ਿਤ ਕੀਤਾ ਗਿਆ। ਜੱਜ ਦਾ ਵਿਚਾਰ।
If you like this video, please subscribe the channel, like and share this video. ਜੱਜ ਦਾ ਵਿਚਾਰ। ਅਗਲੀ ਗੱਲ ਜਿਹੜੀ ਹਰਮਨ ਜੀ ਮੇਰੇ ਜ਼ਿਹਨ 'ਚ ਆਉਂਦੀ ਉਹ ਹੈ ਕਿ ਵੀ ਪਤਾ ਨਹੀਂ ਕਿਉਂ ਇੱਕ ਪਾਸੇ ਜਿਸ ਚੀਜ਼ ਨੂੰ ਕਹਿ ਲਓ ਕਿ ਵੀ ਭਾਰਤ ਦੀ ਤਾਕਤ ਮੰਨਿਆ ਜਾਂਦਾ, ਹਿੰਦੁਸਤਾਨ ਦੀ ਤਾਕਤ ਹੈ ਜੀ ਇਹ ਦੇਸ਼, ਵੀ ਇਹਦੇ ਵਿੱਚ ਅਲੱਗ ਅਲੱਗ ਧਰਮਾਂ ਦੇ, ਰੰਗਾਂ ਦੇ, ਜ਼ਾਤਾਂ ਦੇ, ਬੋਲੀਆਂ ਨੂੰ ਬੋਲਣ ਵਾਲੇ ਲੋਕ, ਅਲੱਗ ਅਲੱਗ ਸਟੇਟਸ ਨੂੰ ਰਿਪ੍ਰਜੈਂਟ ਕਰਨ ਵਾਲੇ ਲੋਕ, ਉਹ ਇਕੱਠੇ ਮਿਲ ਕੇ ਰਹਿੰਦੇ ਆ ਜੀ, ਮਿਲ ਕੇ। ਹਾਂ, ਮਤਲਬ ਇਹ ਕਿਹਾ ਜਾਂਦਾ। ਹੁਣ ਇੱਕ ਪਾਸੇ ਤਾਂ ਜੇ ਇਹਨੂੰ ਇਸ ਥੋਟ ਨੂੰ ਆਪਾਂ ਇੱਦਾਂ ਹੀ ਰੱਖੀਏ ਤਾਂ ਇੰਨਾ ਪਿਆਰਾ ਅਤੇ ਇੰਨਾ ਵਧੀਆ ਥੋਟ ਹੈ ਕਿ ਯਾਰ ਤੁਸੀਂ ਇੰਡੀਆ ਦੇ ਇੱਕ ਹਿੱਸੇ 'ਚ ਹੁੰਦੇ ਹੋ ਤਾਂ ਉੱਥੇ ਕੋਈ ਹੋਰ ਭਾਸ਼ਾ ਹੈ, ਉੱਥੋਂ ਦਾ ਕਲਚਰ ਹੋਰ ਹੈ, ਖਾਣਾ ਹੋਰ ਹੈ, ਮੌਸਮ ਹੋਰ ਹੈ, ਤੁਸੀਂ ਥੋੜ੍ਹਾ ਜਿਹਾ ਹੋਰ ਸਟੇਟ 'ਚ ਜਾਂਦੇ ਹੋ, ਤੁਹਾਨੂੰ ਉੱਥੋਂ ਦਾ ਕਲਚਰ, ਖਾਣਾ, ਰਹਿਣ ਸਹਿਣ, ਅਲੱਗ ਘਰ ਦਾ ਮਾਹੌਲ, ਸਾਰਾ ਕੁਛ ਅਲੱਗ ਮਿਲਦਾ। ਤੁਸੀਂ ਕਿਸੇ ਹੋਰ ਸਟੇਟ 'ਚ ਜਾਂਦੇ ਹੋ ਤਾਂ ਤੁਹਾਨੂੰ ਉੱਥੋਂ ਦਾ ਜਿਹੜਾ ਭੂਗੋਲਿਕ ਸਟਰਕਚਰ ਹੈ ਕੁਛ ਹੋਰ ਮਿਲਦਾ, ਉੱਥੋਂ ਦਾ ਪੌਣ ਪਾਣੀ ਕੁਛ ਹੋਰ ਮਿਲਦਾ, ਉੱਥੋਂ ਦੇ ਲੋਕਾਂ ਦਾ ਰੀਤੀ ਰਿਵਾਜ਼ ਕੁਛ ਹੋਰ ਮਿਲਦੇ ਨੇ, ਉਹਨਾਂ ਦੀ ਧਾਰਮਿਕ ਕਹਿ ਲਓ ਕਿ ਵੀ ਜਿਹੜੇ ਆਪਣਾ ਵਿਸ਼ਵਾਸ ਹੈ ਉਹ ਕੁਛ ਹੋਰ ਹੈ। ਬਿਲਕੁਲ। ਅੱਛਾ, ਉਹ ਕਿੱਡੀ ਬਿਊਟੀਫੁਲ ਗੱਲ ਹੈ ਕਿ ਉਹ ਬੰਦੇ ਤੁਹਾਨੂੰ ਸਾਰੇ ਕਹਿਣ ਕਿ ਜੀ ਅਸੀਂ ਇੱਕ ਦੇਸ਼ ਦੇ ਵਾਸੀ ਹਾਂ, ਹੈ ਨਾ, ਮਤਲਬ ਇਹ ਥੋਟ ਬੜਾ ਵਧੀਆ ਲੱਗਦਾ। ਪਰ ਕੀ ਇਹ ਇੱਦਾਂ ਹੀ ਆ? ਵੱਡੀ ਗੱਲ ਇਹ ਕਿ ਜਦੋਂ ਆਪਾਂ ਘੱਟ ਗਿਣਤੀਆਂ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਕੋਈ ਵੀ ਹੋਵੇ, ਚਾਹੇ ਉਹ ਸਿੱਖ ਹੋਣ, ਚਾਹੇ ਮੁਸਲਿਮ ਹੋਣ, ਚਾਹੇ ਈਸਾਈ ਹੋਣ, ਜਾਂ ਹੋਰ ਵੀ ਹੋਣ, ਉਹਨਾਂ ਦੇ ਅੰਦਰ ਇਹ ਭਾਵਨਾ ਹੀ ਕਿਉਂ ਆਉਂਦੀ ਹੈ ਕਿ ਯਾਰ ਅਸੀਂ ਘੱਟ ਗਿਣਤੀ ਹਾਂ ਅਤੇ ਸਾਡੇ ਨਾਲ ਇੱਥੇ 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 ਆਹ ਚੀਜ਼ ਦਾ ਵਿਤਕਰਾ ਕੀਤਾ ਗਿਆ ਜਾਂ ਕੀਤਾ ਜਾ ਰਿਹਾ? ਮਤਲਬ ਜਿਹੜੀ ਚੀਜ਼ ਉਹਨਾਂ ਦੀ ਪਾਵਰ ਬਣ ਕੇ ਰਿਪ੍ਰੈਜ਼ੈਂਟ ਸਿਰਫ ਪੇਪਰਾਂ ਦੇ ਵਿੱਚ ਕੀਤੀ ਜਾਂਦੀ ਹੈ, ਕਾਗਜ਼ਾਂ ਦੇ ਵਿੱਚ ਕੀਤੀ ਜਾਂਦੀ, ਕਿਤਾਬਾਂ 'ਚ ਕੀਤੀ ਜਾਂਦੀ ਹੈ, ਉਸ ਚੀਜ਼ ਨੂੰ ਐਕਚੁਅਲ 'ਚ ਉਹਨਾਂ ਦੀ ਕਮਜ਼ੋਰੀ ਕਿਉਂ ਬਣਾ ਦਿੱਤਾ ਗਿਆ? ਸੋ ਉਸ ਤੋਂ ਬਾਅਦ ਜੇ ਆਪਾਂ ਹੁਣ ਦੀਆਂ ਸਰਕਾਰਾਂ ਦੀ ਗੱਲ ਕਰੀਏ ਮੌਜੂਦਾ, ਜੇ ਆਪਾਂ ਸੈਂਟਰ ਦੀ ਸਰਕਾਰ ਦੀ ਗੱਲ ਕਰੀਏ, ਹੁਣ ਭਾਜਪਾ ਦੀ ਸਰਕਾਰ ਹੈ, ਮੋਦੀ ਸਾਹਿਬ ਦਾ ਅੱਜ ਵੀ ਤੁਸੀਂ ਬਿਆਨ ਸੁਣਿਆ ਹੋਣਾ, ਦੇਸ਼ ਕੋ ਅੱਗੇ ਲੇਕਰ ਜਾਣਾ ਹੈ, ਨੌਜਵਾਨਾਂ ਨੇ ਇਹ ਕਰਨਾ ਹੈ, ਉਹ ਕਰਨਾ ਹੈ, ਪਰ ਕਥਨੀ ਕਰਨੀ ਦਾ ਫਰਕ ਜਿਹੜਾ ਹੈ ਉਹ ਬੜਾ ਟੇਢਾ। ਅੱਜ ਵੀ ਨਾ ਬਹੁਤ ਸਾਰੇ ਮੈਸੇਜਸ ਦੇ ਵਿੱਚ, ਇੱਕ ਵਟਸਐਪ ਦੇ ਇੱਕ ਮੈਸੇਜ ਹੋਰ ਆ ਰਿਹਾ ਸੀ, ਕਹਿੰਦੇ ਜੀ ਜਦੋਂ ਆਧਾਰ ਕਾਰਡ ਦੀ ਗੱਲ ਸੀਗੀ ਉਦੋਂ ਮੋਦੀ ਸਰਕਾਰ ਕਿਤੇ ਹੋਰ, ਸੀ ਐਮ ਸਾਹਿਬ ਕਿਤੇ ਹੋਰ ਸੀਗੇ, ਮੋਦੀ ਸੀ ਐਮ, ਮੋਦੀ ਪੀ ਐਮ ਬਣ ਗਏ ਤਾਂ ਆਧਾਰ ਕਾਰਡ ਪਤਾ ਨਹੀਂ ਕਿੱਥੇ ਕਿੱਥੇ ਫਿੱਟ ਕਰਤਾ, ਹੈ ਨਾ, ਜੀ ਐਸ ਟੀ ਦੇ ਉਦੋਂ ਕਿਤੇ ਹੋਰ ਖੜੇ ਸੀ, ਹੁਣ ਕਿਤੇ ਹੋਰ ਖੜੇ ਨੇ, ਐਲ ਪੀ ਜੀ ਅਤੇ ਗੈਸ ਸਿਲੰਡਰਾਂ ਦੇ ਕਿਤੇ ਹੋਰ ਖੜੇ ਸੀ, ਹੁਣ ਕਿਤੇ ਹੋਰ ਖੜੇ ਨੇ, ਜੇ ਕਿਸੇ ਦੂਸਰੇ ਦੇਸ਼ ਨਾਲ ਕੋਈ ਵਿਦੇਸ਼ ਨੀਤੀ ਬਣਾਉਣੀ ਆ ਤਾਂ ਉਦੋਂ ਕਿਤੇ ਹੋਰ ਖੜੇ ਸੀ, ਹੁਣ ਕਿਤੇ ਹੋਰ ਖੜੇ ਨੇ। ਫਿਰ ਜਦੋਂ ਬਿਆਨਾਂ ਦੀ ਗੱਲ ਆਉਂਦੀ ਹੈ ਤਾਂ ਉਦੋਂ ਇਹ ਕਿਹਾ ਜਾਂਦਾ ਕਿ ਜੀ ਭਾਰਤ ਇੱਦਾਂ ਹੈ, ਹਿੰਦੁਸਤਾਨ ਇੱਦਾਂ ਹੈ, ਫਲਾਨਾ ਇੱਦਾਂ ਹੈ, ਪਰ ਜਦੋਂ ਉਹਨਾਂ ਲੋਕਾਂ ਦੇ ਨਾਲ ਵਤੀਰੇ ਦੀ ਗੱਲ ਆਉਂਦੀ ਹੈ ਤਾਂ ਉਦੋਂ ਕੁਛ ਹੋਰ ਦਾ ਹੋ ਰਹੀ ਹੈ। ਮਤਲਬ ਕਿਸੇ ਚੀਜ਼ ਨੂੰ ਥੋਪਣ ਦਾ ਤਰੀਕਾ, ਕਿਸੇ ਚੀਜ਼ ਨੂੰ ਕਹਿਣ ਦਾ ਤਰੀਕਾ, ਜਾਂ ਕਿਸੇ ਚੀਜ਼ ਨੂੰ ਕਰਨ ਦਾ ਅੰਦਾਜ਼ ਜਿਹੜਾ, ਉਹ ਸਾਹਮਣੇ ਵਾਲੇ ਨੂੰ ਇਸ ਕਰਕੇ ਦੁਜਿੱਤੀ 'ਚ ਪਾ ਦਿੰਦਾ ਕਿ ਯਾਰ ਕਿਆ ਕੁਛ ਹੋਰ ਜਾ ਰਿਹਾ ਹੈ, ਕੀਤਾ ਕੁਛ ਹੋਰ ਜਾ ਰਿਹਾ ਹੈ, ਅਤੇ ਉੱਥੇ ਫਿਰ ਬੰਦੇ ਨੂੰ ਕਿਹਾ ਜਾਂਦਾ ਕਿ ਹਾਂਜੀ ਤਿਰੰਗਾ ਫੜੋ, ਕੋਠੇ 'ਤੇ ਲਾ ਲਓ ਅਤੇ ਕਹੋ ਹਿੰਦੁਸਤਾਨ ਹਮਾਰਾ ਹੈ, ਆਜ਼ਾਦੀ ਦਿਵਸ ਦੀਆਂ ਮੁਬਾਰਕਾਂ, ਬਿਲਕੁਲ, ਹੈ ਨਾ, ਆਜ਼ਾਦ ਦਿਵਸ, ਆਜ਼ਾਦੀ ਦਿਵਸ ਮਨਾ ਰਹੇ ਹਾਂ ਅਤੇ ਆਜ਼ਾਦ ਦੇਸ਼ 'ਤੇ ਅਸੀਂ ਬਛਿੰਦੇ ਹਾਂ। ਉਦੋਂ ਫਿਰ ਬੰਦਾ ਕਿਤੇ ਨਾ ਕਿਤੇ ਘੁੱਟਣ ਜਿਹੀ ਮਹਿਸੂਸ ਕਰਦਾ ਵੀ ਯਾਰ, ਮਤਲਬ ਮੈਨੂੰ ਪਹਿਲਾਂ ਦੱਸ ਲਓ ਵੀ ਜਿਹੜੀ ਗੱਲ ਮੈਂ ਕਹਿਣ ਲੱਗਾ ਇਹ ਵੀ ਠੀਕ ਹੈ, ਕੱਲ੍ਹ ਨੂੰ ਇਹ ਤੋਂ ਤਾਂ ਨਹੀਂ ਮੁਕਰਾ ਦੋਗੇ ਕਿਤੇ। ਅਗਲੀ ਗੱਲ ਹਰਮਨ ਜੀ, ਮਤਲਬ ਇਹ ਅੱਜ ਦੀ ਗੱਲ ਨਹੀਂ ਗੀ, ਮੇਰਾ ਖਿਆਲ ਕਈ ਪ੍ਰਧਾਨ ਮੰਤਰੀ ਆਏ, ਕਈ ਆਉਣਗੇ ਵੀ, ਤੇ ਉਹਨਾਂ ਦੀ ਇੱਕੋ ਹੀ ਪ੍ਰਮੁੱਖਤਾ ਰਹਿਣੀ ਹੈ, ਓਕੇ, ਗਰੀਬੀ ਹਟਾਏਗੇ। ਮਤਲਬ ਸਮਝ ਤੋਂ ਬਾਹਰਲੀਆਂ ਗੱਲਾਂ ਜੀ, ਗਰੀਬੀ ਤੁਸੀਂ ਹਟਾਉਣ ਦੀਆਂ ਗੱਲਾਂ ਕਰਦੇ ਹੋ, ਅਨਪੜ੍ਹਤਾ ਦੂਰ ਕਰਾਂਗੇ ਜੀ, ਹੈ ਨਾ। ਅੱਛਾ, ਇਹ ਕਿਵੇਂ ਪੋਸੀਬਲ? ਇਹ ਸਾਰਾ ਕੁਛ ਇਹ ਸਮਝ ਤੋਂ ਬਾਹਰਲੀਆਂ ਗੱਲਾਂ ਨੇ ਕਿ ਵੀ ਗਰੀਬ ਜਿਹੜਾ ਹੈ ਤੁਸੀਂ ਉਹਨੂੰ ਕਿਵੇਂ ਗਰੀਬੀ ਖਤਮ ਕਰ ਰਹੇ ਹੋ? ਗਰੀਬੀ ਖਤਮ ਕਰ ਤਾਂ ਰਹੇ ਨੇ ਉਹ, ਪੇਪਰਾਂ ਦੇ ਵਿੱਚ ਖਤਮ ਕਰ ਰਹੇ ਨੇ, ਕਾਗਜ਼ਾਂ ਦੇ ਵਿੱਚ, ਉਦੋਂ ਬਾਅਦ ਜਿਹੜੇ ਗਰੀਬ ਨੇ ਉਹਨਾਂ ਨੂੰ ਹੋਰ ਜ਼ਿਆਦਾ ਗਰੀਬ ਬਣਾਉਣ ਦੇ ਲਈ ਉਹਨਾਂ ਨੂੰ ਵਿਹਲੜ ਬਣਾਇਆ ਜਾ ਰਿਹਾ ਕਿ ਤੁਸੀਂ ਬੈਠੋ, ਅਸੀਂ ਤੁਹਾਨੂੰ ਆਹ ਵੀ ਦਿਆਂਗੇ, ਉਹ ਵੀ ਦਿਆਂਗੇ, ਆਹ ਵੀ ਹੋਜੂ, ਆਹ ਵੀ ਹੋਜੂ, ਐਂਡ ਉਹ ਵੀ ਸਿਰਫ ਕਾਗਜ਼ੀ ਗੱਲੀ ਬਾਤ ਹੀ ਕਿਹਾ ਜਾਂਦਾ ਹੈ, ਮਤਲਬ ਆਹਦਾ ਕੁਛ ਆ ਉਹ ਪੂਰਾ ਕਿਤੇ ਕੁਛ ਹੁੰਦਾ, ਰਾਈਟ? ਉਸ ਤੋਂ ਬਾਅਦ ਗਰੀਬੀ ਦਾਵਾ ਜਿਹੜਾ ਹੈ, ਗਰੀਬੀ ਖਤਮ ਕਰਨ ਦੇ ਲਈ ਵੱਡੇ ਵੱਡੇ ਟੇਬਲਾਂ ਦੇ ਉੱਪਰ ਬੈਠ ਕੇ ਏਸੀ ਚ ਲਾ ਕੇ, ਵੱਡੇ ਵੱਡੇ ਵਾਈਟ ਕਾਲਰ ਸ਼ਰਟਸ ਪਾ ਕੇ, ਤੇ ਉੱਥੇ ਵੱਡੇ ਵੱਡੇ ਪੈਨਸ ਦੇ ਨਾਲ ਲਿਖ ਕੇ ਗੱਲਾਂ ਬਾਤਾਂ ਹੁੰਦੀਆਂ ਨੇ ਕਿ ਆਹ ਕਰ ਦਾਂਗੇ, ਇਸ ਤਰ੍ਹਾਂ ਹਟਾਏ ਜਾਣ। ਹਾਂ, ਜਿਨ੍ਹਾਂ ਨੇ ਚਾਹੇ ਮੇਰੇ ਵਰਗਿਆਂ ਨੇ ਕਦੀ ਗਰੀਬ ਨੇੜਿਓ ਵੀ ਨਾ ਜਾ ਕੇ ਤੱਕਿਆ ਹੋਵੇ ਕਿ ਉਹਨਾਂ ਨੂੰ ਐਕਚੁਅਲ ਪ੍ਰੋਬਲਮਸ ਕੀ ਨੇ, ਕੀ ਸਿਰਫ ਖਾਣਾ ਹੀ ਇੱਕ ਗਰੀਬ ਦੀ ਪ੍ਰੋਬਲਮ ਹੈ? ਇੱਕ ਕੁਐਸਚਨ ਆ, ਕੀ ਸਿਰਫ ਇੱਕ ਖਾਣਾ ਹੀ ਗਰੀਬ ਦੀ ਪ੍ਰੋਬਲਮ ਆ? ਕੀ ਉਹਨੂੰ ਆਪਣੇ ਬੱਚਿਆਂ ਲਈ ਐਜੂਕੇਸ਼ਨ ਨਹੀਂ ਚਾਹੀਦੀ? ਕੀ ਉਹਨੂੰ
ਰਹਿਣ ਦੇ ਲਈ ਵਧੀਆ ਘਰ ਨਹੀਂ ਚਾਹੀਦਾ। ਹੁਣ ਤੁਸੀਂ ਕਹੋਗੇ ਵੀ ਐਜੂਕੇਸ਼ਨ ਦੇ ਲਈ ਵੀ ਤਾਂ ਸਰਕਾਰ ਨੇ ਕਿੰਨੀਆਂ ਸਾਰੀਆਂ ਉਹ ਡੀਲਸ ਬਣਾਈਆਂ ਨੇ ਵੀ ਹਰੇਕ ਬੱਚੇ ਨੂੰ ਪੜ੍ਹਾਈ ਦੇਵਾਂਗੇ, ਪਰ ਜਿਹੜੀ ਹਰੇਕ ਬੱਚੇ ਨੂੰ ਪੜ੍ਹਾਈ ਦੇਵਾਂਗੇ ਉਸ ਪੜ੍ਹਾਈ ਦਾ ਲੈਵਲ ਕੀ ਆ? ਕੀ ਕਦੀ ਕੋਈ ਇਹ ਚੈੱਕ ਕਰਦਾ? ਬਿਲਕੁਲ, ਲੈਵਲ ਕੀ ਹੈ? ਇਸ ਤੋਂ ਬਾਅਦ ਤੁਹਾਨੂੰ ਇੱਕ ਜ਼ਿਕਰ ਹੋ ਰਿਹਾ ਗਰੀਬੀ ਨਾਲ ਰਿਲੇਟਡ। ਨਾ ਤੁਸੀਂ ਜੇ ਜਲੰਧਰ ਸ਼ਹਿਰ 'ਚ ਹੀ ਕਿਤੇ ਗੇੜਾ ਮਾਰੋ ਨਾ ਤਾਂ ਅੱਜ ਕੱਲ੍ਹ ਇਹ ਸਵੱਛ ਭਾਰਤ ਮੁਹਿੰਮ ਦੇ ਚੱਕਰ 'ਚ ਨਾ ਅਲੱਗ ਅਲੱਗ ਸਲੋਗਨਸ ਲਿਖੇ ਹੋਏ, ਬਹੁਤ ਵੱਡਾ ਇੱਕ ਸਾਈਨ ਜਲੰਧਰ ਦੇ ਨਾ ਮੇਨ ਚੌਂਕ ਦੇ ਵਿੱਚ ਪੁਲ ਦੇ ਉੱਪਰ ਬਣਾ ਕੇ ਮੋਟਾ ਮੋਟਾ ਪਤਾ ਕੀ ਲਿਖਿਆ ਹੋਇਆ? ਭੀਖ ਮੰਗਣਾ ਕਾਨੂੰਨ ਅਪਰਾਧ ਹੈ। ਤੇ ਉਹਦੇ ਥੱਲੇ ਹੀ ਬਿਲਕੁਲ ਉਹਦੇ ਨਾਲ ਲਾਈਨ ਲਾ ਕੇ ਤਿੰਨ ਚਾਰ ਨਿੱਕੇ ਨਿੱਕੇ ਜਵਾਕ ਬੈਠੇ ਸੀ ਜਿਨ੍ਹਾਂ ਦੇ ਹੱਥਾਂ 'ਚ ਮੈਂ ਤਿਰੰਗਾ ਝੰਡਾ ਦੇਖਿਆ ਤੇ ਉਹ ਇੱਕ ਤਾਂ ਭੀਖ ਤਾਂ ਮੰਗਣੀ ਨਾਲ ਉਹ ਪੰਜਾਂ ਪੰਜਾਂ ਸੱਤਰ ਰੁਪਈਆਂ ਦੇ ਉਹ ਵੇਚਦੇ ਪਏ। ਐਂਡ ਉਹਦੇ ਬਿਲਕੁਲ ਸਾਹਮਣੇ ਜਿਹੜੇ ਵਰਦੀ ਪਾ ਕੇ ਪੰਜ ਸੱਤ ਜਣੇ ਖੜੇ ਹੁੰਦੇ ਨੇ ਜਿਨ੍ਹਾਂ ਨੇ ਕਦੀ ਇਹ, ਮੈਨੂੰ ਇੰਨੀ ਹੈਰਾਨੀ ਹੁੰਦੀ ਹੁੰਦੀ ਹੈ ਕਿ ਉਹ ਇੱਕ ਚੌਂਕ ਐਸਾ ਚੌਂਕ ਆ ਜਲੰਧਰ ਦਾ, ਕਿਤੇ ਤੁਹਾਨੂੰ ਮੌਕਾ ਮਿਲਿਆ ਗੇੜਾ ਜ਼ਰੂਰ ਮਾਰਿਓ, ਕਿ ਉਹ ਚੌਂਕ ਦੇ ਨਾ ਬੁਰਜੀਆਂ ਜਿੰਨੀਆਂ ਨੇ ਕਿਤੇ ਮਤਲਬ ਹਾਕੀ ਦੇ ਬਾਰੇ 'ਚ ਸਲੋਗਨ ਲਿਖਿਆ ਹੈ, ਕਿਤੇ ਕਿਸੇ ਬਾਰੇ, ਕਦੀ ਕਿਸੇ ਬਾਰੇ, ਹੈ ਨਾ, ਕਿ ਜੇ ਕੋਈ ਅਨਨੋਨ ਬੰਦਾ ਜਾਵੇ ਨਾ ਉਹਨੂੰ ਬੜਾ ਚੰਗਾ ਲੱਗਦਾ ਵੀ ਲੈ ਬਈ ਵਾਕਈ ਇੱਥੇ ਤਾਂ ਕੰਮ ਸਾਰੇ ਹੋ ਰਹੇ ਨੇ, ਹੈ ਨਾ। ਐਂਡ ਸਡਨਲੀ ਜਦੋਂ ਤੁਸੀਂ ਉੱਥੇ ਲਾਈਟਾਂ 'ਤੇ ਖੜ ਕੇ ਸਾਰਾ ਕੁਛ ਐਗਜ਼ਾਮਿਨ ਕਰਦੇ ਹੋ ਹਰੇਕ ਬੰਨੇ ਹੋ, ਤਾਂ ਤੁਹਾਨੂੰ ਇਹ ਪਤਾ ਲੱਗਦਾ ਕਿ ਸੈਂਟਰ ਦੇ ਵਿੱਚ ਪੁਲਿਸ ਮੁਲਾਜ਼ਮ ਤਾਂ ਖੜੇ ਨੇ ਮਤਲਬ ਆਪਣੀ ਜੇਬ ਦੇ ਵਿੱਚ ਹੱਥ ਪਾ ਕੇ, ਲਾਈਟ ਚਾਹੇ ਰੈੱਡ ਆ ਚਾਹੇ ਗ੍ਰੀਨ ਆ, ਕੋਈ ਉਹਨਾਂ ਦੇ ਪਿੱਛੋਂ ਦੀ ਘੁੰਮ ਕੇ ਗੱਡੀ ਕੱਢ ਰਿਹਾ, ਕੋਈ ਇੱਧਰੋਂ ਦੀ, ਐਂਡ ਉਹਨਾਂ ਨੂੰ ਪਤਾ ਹੀ ਨਹੀਂ ਆ ਚੱਲ ਕੀ ਰਿਹਾ ਇਹ। ਇਹ ਜਿਹੜਾ ਤੰਤਰ ਹੈ ਇੱਥੋਂ, ਆਪਾਂ ਚਲੋ ਗਰੀਬਾਂ 'ਤੇ ਦੁਬਾਰਾ ਆ ਜਾਈਏ, ਕਿ ਵੀ ਗਰੀਬੀ ਹਟਾਉਣ ਦੀਆਂ ਗੱਲਾਂ, ਭੀਖ ਮੰਗਣਾ ਅਪਰਾਧ ਹੈ, ਅਤੇ ਉਹ ਭੀਖ ਮੰਗਣ ਵਾਲੇ ਭਿਖਾਰੀ ਉਹ ਗਰੀਬ ਨਾ ਤਾਂ ਟ੍ਰੇਨਾਂ ਦੀਆਂ ਛੱਤਾਂ 'ਤੇ ਚੜ੍ਹੇ ਕਿਸੇ ਟੀ ਟੀ ਨੂੰ ਨਜ਼ਰ ਆਉਂਦੇ ਨੇ, ਨਾ ਸੜਕਾਂ ਦੇ ਉੱਪਰ ਟਹਿਲਦੇ ਕਿਸੇ ਟ੍ਰੈਫਿਕ ਪੁਲਿਸ ਵਾਲੇ ਨਜ਼ਰ ਆਉਂਦੇ ਨੇ, ਨਾ ਕਿਤੇ ਇੱਧਰ ਉੱਧਰ ਜਦੋਂ ਮੰਤਰੀ ਸਾਹਿਬ ਵੋਟਾਂ ਮੰਗਣ ਜਾਂਦੇ ਨੇ ਚਿੱਟਾ ਕੁੜਤਾ ਪਜਾਮਾ ਪਾ ਕੇ, ਨਾ ਉਹਨਾਂ ਨੂੰ ਨਜ਼ਰ ਆਉਂਦੇ ਨੇ। ਫਿਰ ਉਹ ਜਿਹੜੇ ਇੰਨੀ ਵੱਡੀ ਗਿਣਤੀ ਦੇ ਵਿੱਚ ਅਪਰਾਧ ਕਰ ਰਹੇ ਨੇ ਲੋਕ ਕਿ ਆਪਣਾ ਪੇਟ ਪਾਲਣ ਲਈ ਭੀਖ ਮੰਗ ਰਹੇ ਨੇ, ਉਹਨਾਂ ਦੇ ਲਈ ਮਤਲਬ ਕਿਹੜੀ ਨੀਤੀ ਹੈ ਅਤੇ ਕੀ ਹਿਸਾਬ ਕਿਤਾਬ ਆ? ਅਤੇ ਫਿਰ ਜਦੋਂ ਅੱਜ ਦੇ ਦਿਨ ਨੂੰ ਕਿਹਾ ਜਾਂਦਾ ਕਿ ਹਾਂਜੀ ਆਜ਼ਾਦੀ ਦਿਵਸ ਦੀਆਂ ਮੁਬਾਰਕਾਂ, ਬੱਚੇ ਉੱਥੇ ਝੰਡੇ ਵੇਚ, ਹਾਂ ਉਦੋਂ ਫਿਰ ਇਹ ਕਿੱਦਾਂ ਮਾਹੌਲ ਚੱਲ ਜਾ ਬਣਦਾ? ਫਿਰ ਬੰਦਾ ਕਨਫਿਊਜ਼ ਤਾਂ ਹੋ ਗਈ, ਮਤਲਬ ਵੀ ਬਾਬਾ ਜੀ ਕਿਆ ਕੁਛ ਹੋਰ ਜਾ ਰਿਹਾ, ਹੋਰ ਰਿਹਾ ਹਾਜ਼ਰ ਹੈ ਜੱਜ ਦਾ ਵਿਚਾਰ। If you like this video, please subscribe the channel, like and share this video. ਜੱਜ ਦਾ ਵਿਚਾਰ। ਬੜੀ ਹੈਰਾਨਗੀ ਹੁੰਦੀ ਹੈ ਭਾਰਤ ਦੇਸ਼ ਮਹਾਨ ਦੇ ਲੋਕਾਂ ਨੂੰ ਜਦੋਂ ਕੋਈ ਪੰਜਾਬੀ ਜਾਂ ਹਿੰਦੀ ਦਾ ਅਖਬਾਰ ਇੱਕ ਐਸੀ ਖਬਰ ਦਾ ਅਨੁਵਾਦ ਕਰਕੇ ਉਹਨਾਂ ਨੂੰ ਉਹਨਾਂ ਤੱਕ ਪਹੁੰਚਾਉਂਦਾ ਹੈ ਜਿਹੜੀ ਖਬਰ ਕਿ ਪੰਜ ਚਾਰ ਦਿਨ ਪਹਿਲਾਂ ਅਮਰੀਕਾ ਕਨੇਡਾ ਦੇ ਵਿੱਚ ਵਾਪਰ ਗਈ ਹੁੰਦੀ ਹੈ। ਕਿ ਲਾਸਟ ਖਬਰ ਜਿੱਦਾਂ ਇੱਕ ਮੈਨੂੰ ਵੀ ਉਹਨੇ ਹੈਰਾਨ ਕੀਤਾ ਸੀ ਕਿ ਉਸ ਮੁਲਕ ਦਾ 8 ਸਾਲ ਰਿਹਾ ਰਾਸ਼ਟਰਪਤੀ ਆਪਣੇ ਨਿਆਣੇ ਲੈ ਕੇ ਤੇ ਟ੍ਰੇਨ 'ਚ ਚੜ੍ਹ ਰਿਹਾ ਹੈ। ਉਸ ਤੋਂ ਬਾਅਦ ਇਹ ਵੀ ਪਤਾ ਲੱਗਿਆ ਉਹਦੀ ਕੁੜੀ ਨੂੰ ਵੀ ਰੈਸਟੋਰੈਂਟ 'ਚ ਨੌਕਰੀ ਮਿਲ ਗਈ ਅਤੇ ਆਪ ਵੀ ਉਹ ਬੰਦਾ ਨੌਕਰੀ ਕਰਨ ਲੱਗ ਗਿਆ। 8 ਸਾਲ ਦੁਨੀਆ ਦੇ ਪਾਵਰਫੁੱਲ ਮੁਲਕ ਦਾ ਰਾਸ਼ਟਰਪਤੀ ਆਪਣੀ ਉਸ ਕੁਰਸੀ ਨੂੰ ਤਿਆਗਣ ਤੋਂ ਬਾਅਦ, ਛੱਡਣ ਤੋਂ ਬਾਅਦ ਵੀ ਇੱਕ ਆਮ ਬੰਦੇ ਦੀ ਤਰ੍ਹਾਂ ਜੀਵਨ ਬਤੀਤ ਕਰ ਰਿਹਾ। ਬਿਲਕੁਲ, ਐਂਡ ਜਦੋਂ ਉਹ ਉਸ ਕੁਰਸੀ 'ਤੇ ਸੀਗਾ ਵੀ, ਹਾਂ, ਉਦੋਂ ਵੀ ਕੋਈ ਐਡੀ ਸਪੈਸ਼ਲ ਚੀਜ਼, ਮਤਲਬ ਆਮ ਤੌਰ 'ਤੇ ਉਹ ਫੋਟੋਗ੍ਰਾਫ ਜਿਹਦੇ 'ਚ ਉਹ ਕੋਈ ਜੇ ਕਰਮੀ ਆ ਉਹਦੇ ਨਾਲ ਹੱਥ ਮਿਲਾ ਰਹੇ ਨੇ, ਜੇ ਕਿਤੇ ਆਪਣਾ ਆਈ ਡੀ ਕਾਰਡ ਚੈੱਕ ਕਰਾਉਣਾ ਉਹ ਚੈੱਕ ਕਰਾ ਰਹੇ ਨੇ, ਲਾਈਨ 'ਚ ਲੱਗਾ ਬੰਦਾ ਆਮ ਨਜ਼ਰ ਆਉਂਦਾ, ਉਹ ਆਮ ਹੀ ਨਜ਼ਰ ਆਉਂਦੇ ਰਹੇ ਨੇ। ਤੇ ਇੱਕ ਪਾਸੇ ਇਹ ਮਹਾਨ ਦੇਸ਼ ਹੈ ਜੀ ਜਿਹਦੇ ਵਿੱਚ ਪਤਾ ਨਹੀਂ ਕੋਈ ਏ ਬੀ ਸੀ ਪ੍ਰਧਾਨ ਵੀ ਬਣ ਜਾਵੇ, ਮਤਲਬ ਏ ਬੀ ਸੀ ਪ੍ਰਧਾਨ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਇੰਨੇ ਕੁ ਜ਼ਿਆਦਾ ਤੁਹਾਨੂੰ ਅਹੁਦੇ ਬਣਾ ਦਿੱਤੇ ਜਾਂਦੇ ਆ ਨਾ, ਮਤਲਬ ਐਡਜਸਟ ਕਰਨ ਲਈ ਬੰਦਿਆਂ ਨੂੰ, ਵੀ ਬੰਦਾ ਖੁਦ ਹੈਰਾਨ ਰਹਿ ਜਾਂਦਾ ਵੀ ਯਾਰ ਭਾਈ ਸਾਹਿਬ ਇਹ ਅਹੁਦੇ ਦਾ ਕੀ ਮਤਲਬ ਹੈ? ਹਾਂ, ਅੱਛਾ ਕਈ ਵਾਰੀ ਉਹਨੂੰ ਦੋ ਅਹੁਦਿਆਂ ਦੇ ਵਿੱਚ ਨਾ ਫਰਕ ਸਮਝਣ ਨੂੰ, ਅੱਛਾ ਇਹਦਾ ਵੀ ਇਹ ਕੰਮ ਆ ਤਾਂ ਫਿਰ ਉਹਦਾ ਕੀ ਕੰਮ ਆ, ਅੱਛਾ ਉਹਦਾ ਵੀ ਇਹ ਕੰਮ ਆ ਤਾਂ ਫਿਰ ਦੋ ਅਹੁਦੇ ਕਿਉਂ ਆ? ਵਾਹ, ਉਹਨਾਂ ਦੀ ਧੌਣ 'ਚ ਏਡਾ ਵੱਡਾ ਸਰੀਆ ਫਸਿਆ ਹੁੰਦਾ ਵੀ ਭਾਈ ਸਾਹਿਬ ਅਸੀਂ ਤਾਂ ਰੱਬ ਹੈ, ਸਾਨੂੰ ਕਿਤੇ ਟੱਕਰ ਜੇ ਨਾ ਰੱਬ ਤਾਂ ਫਿਰ ਅਸੀਂ ਉਹਨੂੰ ਦੱਸੀਏ ਵੀ ਅਸੀਂ ਕੌਣ ਹੁੰਦੇ ਹਾਂ। ਬਿਲਕੁਲ, ਅਤੇ ਉਹਨਾਂ ਦੀ ਇੰਨੀ ਕੁ ਜ਼ਿਆਦਾ ਬਹੁਤਾਤ ਹੈ ਇਸ ਮੁਲਕ ਦੇ ਵਿੱਚ, ਅਤੇ ਫਿਰ ਉਹਦੇ ਤੋਂ ਤੁਸੀਂ ਇਹ ਭਾਲਦੇ ਹੋ ਵੀ ਹਾਂਜੀ ਇਹਨਾਂ ਨੇ ਹੁਣ ਮੁਲਕ ਦੇ ਲਈ ਕੁਛ ਕਰਨਾ, ਪਹਿਲਾਂ ਪਰਿਵਾਰ ਦਾ ਸੌਰ ਜੇ, ਪਹਿਲਾਂ ਆਪਣੇ ਆਪ ਦਾ ਸੌਰ ਜੇ, ਪਹਿਲਾਂ ਰਿਸ਼ਤੇਦਾਰਾਂ ਦਾ ਸੌਰ ਜੇ, ਫਿਰ ਹੀ ਉਹਦੇ ਬਾਰੇ ਸੋਚਣਗੇ। ਆਫ ਕੋਰਸ, ਤੇ ਹੁਣ ਆਬਾਦੀ ਸੁੱਖ ਨਾਲ ਜਿਸ ਹਿਸਾਬ ਨਾਲ ਬਾਕੀ ਜਨਤਾ ਦੀ ਵੱਧ ਰਹੀ ਹੈ, 5-7 ਸਾਲ ਉਹ ਉਹਨਾਂ ਦੇ ਆਪਣੇ ਲੰਘ ਜਾਂਦੇ ਨੇ, ਫਿਰ ਉਹਨੇ ਜੇ ਉਹਨੂੰ 5 ਸਾਲਾਂ ਯੋਜਨਾ ਬਣਾ ਲੈਂਦੇ ਨੇ, ਤੇ ਜੇ ਕਿਤੇ ਖੁਦਾ ਨਾ ਖਾਸਤਾ ਜਨਤਾ ਵਿਚਾਰੀ 2 ਵਾਰ ਡਿੱਕੇ ਆ ਜਾਵੇ, ਮਤਲਬ 5 ਸਾਲ ਤੇ ਫਿਰ 5 ਸਾਲ, ਉਧਰੋਂ 10 ਸਾਲਾਂ ਯੋਜਨਾ ਬਣ ਜਾਵੇ, 20 ਸਾਲ ਆਮ ਬੰਦੇ ਦੀ ਉਮਰ ਹੁੰਦੀ ਜਿਹਦੇ 'ਚ ਉਹਨੇ ਕੋਈ ਖੱਟਣਾ ਕਮਾਉਣਾ, ਉਹ ਰਾਜ ਕੁੰਡਲੀ ਮਾਰ ਕੇ ਅਗਲਾ ਨੇ ਛਾਪ ਲਿਆ, ਬਾਕੀ ਜਨਤਾ ਫਿਰ ਵਜਾਉਂਦੀ ਫਿਰ ਛਣਕਣੇ ਹੋਰ ਕੀ? ਨਹੀਂ ਫਿਰ ਉਹ ਆਜ਼ਾਦੀ ਦਿਵਸ ਮਨਾਉਂਦੇ, ਉਹ ਹੀ ਕਹਿ ਰਹੇ, ਉਹ ਤਾਂ ਵਿਚਾਰੇ ਫਿਰ ਸਟੇਡੀਅਮ ਦੇ ਮਤਲਬ ਪੌੜੀਆਂ 'ਚ ਬਹਿ ਕੇ ਤੇ ਝੰਡੇ ਲਹਿਰਾ ਕੇ ਇੱਦਾਂ ਦਾ ਤਾਂ ਕਰਨਗੇ ਜਵਾਕ ਵਿਚਾਰੇ।
ਇਹ ਜਿਹੜੀ ਚੀਜ਼ ਹੈ ਮੌਕਾ ਪ੍ਰਸਤੀ ਪਰਿਵਾਰਵਾਦ ਕਿੰਨੇ ਦੂਰ ਕਰਨਾ ਬਿਲਕੁਲ ਇਹ ਹੁਣ ਜੇ ਕਹੋ ਕਿ ਵੀ ਹਾਂਜੀ ਇੱਕ ਵੱਡੇ ਸਾਰੇ ਸਪੀਕਰਾਂ ਦੇ ਵਿੱਚ ਦੀ ਉੱਚੀ ਸਾਰੀ ਫਜ਼ੀਲ ਤੋਂ ਇੱਕ ਬੰਦਾ ਵੀ ਆਈ ਪੀ ਦੇ ਹਿਸਾਬ ਨਾਲ ਭਾਸ਼ਣ ਦੇਈ ਜਾਵੇ ਭਾਈ ਔਰ ਬਹਿਨੋ ਹੀ ਐਸੇ ਕਰਨਾ ਹੈ ਵੀਰੋ ਭਰਾਓ ਐਸੇ ਕਰਨਾ ਹੈ ਉਹ ਐਸੇ ਕਰਨਾ ਹੈ ਭਾਈ ਸਾਹਿਬ ਤੁਸੀਂ ਕਰਨਾ ਕਿਸੇ ਨੇ ਥੋੜ੍ਹਾ ਕਰਨਾ ਅਤੇ ਫਿਰ ਇਹ ਸਾਰਾ ਕੁਛ ਦੇਖਣ ਤੋਂ ਬਾਅਦ ਬੰਦਾ ਇਹ ਸੋਚਦਾ ਵੀ ਹਾਂਜੀ ਹੁਣ ਆਜ਼ਾਦੀ ਦਿਵਸ ਦੀਆਂ ਮੁਬਾਰਕਾਂ ਉਹਦੇ ਬੰਦੇ ਦੇ ਕਿੱਥੋਂ ਮੂੰਹ 'ਚੋਂ ਨਿਕਲਣਗੀਆਂ ਮੁਬਾਰਕਾਂ ਮੈਨੂੰ ਜਿੱਥੋਂ ਤੱਕ ਯਾਦ ਹੈ ਹਰਮਨ ਜੀ ਮੈਨੂੰ ਦਰੁਸਤ ਕਰਿਓ ਸ਼ਾਇਦ ਮੈਂ ਗਲਤ ਨਾ ਹੋਵਾਂ ਇਸ ਮੁਲਕ ਦੇ ਵਿੱਚ ਸਿੱਖਿਆ ਦਾ ਅਧਿਕਾਰ ਹੈ ਉਹਦਾ ਮਤਲਬ ਇਹ ਹੈ ਕਿ ਜਿਸ ਜਵਾਕ ਨੂੰ ਸਰਕਾਰੀ ਸਕੂਲ 'ਚ ਤੁਸੀਂ ਪਾ ਦੇਣਾ ਅੱਠਵੀਂ ਤੱਕ ਉਹਨੂੰ ਫੇਲ ਨਹੀਂ ਕਰਨਾ ਉਹ ਪੜ੍ਹੇ ਚਾਹੇ ਨਾ ਪੜ੍ਹੇ ਨਹਾ ਕੇ ਆਵੇ ਚਾਹੇ ਨਾ ਆਵੇ ਜੂਆਂ ਜਿੰਨੀਆਂ ਮਰਜ਼ੀ ਪਈਆਂ ਹੋਣ ਕੁੱਟ ਨਹੀਂ ਸਕਦੇ ਮਾਰ ਨਹੀਂ ਸਕਦੇ ਫੇਲ ਨਹੀਂ ਕਰ ਸਕਦੇ ਖਾਣਾ ਨੂੰ ਸਕੂਲ ਵਾਲਿਆਂ ਦੇਣਾ ਇੰਨੇ ਤੋਂ ਬਾਅਦ ਵੀ ਸਰਕਾਰ ਕਹਿੰਦੇ ਵੀ ਅਸੀਂ ਸਿੱਖਿਆ ਦਾ ਅਧਿਕਾਰ ਤਾਂ ਦਿੱਤਾ ਭਾਈ ਹੋਰ ਕੀ ਉਹ ਜਵਾਕ ਪੜ੍ਹੇ ਨਾ ਪੜ੍ਹੇ ਅੱਛਾ ਉਦੋਂ ਬਾਅਦ ਕਹਿੰਦੇ ਜੀ ਹਾਂਜੀ ਸਿਹਤ ਦਾ ਅਧਿਕਾਰ ਵੀ ਇੱਕ ਤਰ੍ਹਾਂ ਸ਼ਾਇਦ ਹੈ ਨਾ ਤੁਸੀਂ ਸਰਕਾਰੀ ਹਸਪਤਾਲ ਦੇ ਮੈਂ ਨਾ ਗੇਟ 'ਤੇ ਜਾ ਵੜੋ ਸਕਦਾ ਤੁਹਾਨੂੰ ਅੱਧੀ ਬਿਮਾਰੀ ਹੋਵੇ ਤਾਂ ਗੇਟ ਲੰਘਦਾ ਤੁਸੀਂ ਖੁਦ ਕਹੋਗੇ ਵੀ ਵੀਰ ਮੈਨੂੰ ਕਿਸੇ ਬਾਹਰੋਂ ਕਲੀਨਿਕ ਵਾਲੇ ਤੋਂ ਟੀਕਾ ਲਵਾ ਦਿਓ ਮੈਂ ਇੱਥੇ ਨਹੀਂ ਜਾਣਾ ਬਿਲਕੁਲ ਟਰੂ ਮੈਂ ਅੱਜ ਤੱਕ ਸਿਰਫ ਇੱਕ ਵਾਰ ਸਿਵਲ ਹਸਪਤਾਲ ਦੇਖਿਆ ਸਿਰਫ ਇੱਕ ਵਾਰ ਉਹ ਵੀ ਮੈਂ ਕਿਸੇ ਨੂੰ ਵੇਖਣ ਗਈ ਸੀ ਉਦਣ ਤੋਂ ਬਾਅਦ ਅੱਜ ਤੱਕ ਮੇਰੇ ਜ਼ਿਹਨ 'ਚੋਂ ਨਾ ਤਾਂ ਉਹ ਯਾਦਾਂ ਗਈਆਂ ਨੇ ਤੇ ਨਾ ਹੀ ਮੇਰਾ ਦੁਬਾਰਾ ਕਦੀ ਹਿੰਮਤ ਪਈ ਹੈ ਕਿ ਮੈਂ ਉਹ ਗੇਟ ਟੱਪ ਜਾਵਾਂ ਮਤਲਬ ਉਹ ਸਹੂਲਤਾਂ ਨੇ ਜਿਹੜੀਆਂ ਸਰਕਾਰਾਂ ਦਿੰਦੀਆਂ ਨੇ ਜਿਹਨਾਂ ਨੂੰ ਕਿਹਾ ਜਾਂਦਾ ਵੀ ਹਾਂਜੀ ਇਹ ਤਾਂ ਅਸੀਂ ਤੁਹਾਨੂੰ ਅਧਿਕਾਰ ਦੇ ਰਹੇ ਹਾਂ ਅੱਛਾ ਥੋੜ੍ਹੇ ਦਿਨ ਪਹਿਲਾਂ ਆਜ਼ਾਦੀ ਦਿਵਸ ਮਨਾਉਣ ਤੋਂ ਚੰਦ ਦਿਨ ਪਹਿਲਾਂ UP ਦੇ ਵਿੱਚ ਤੁਸੀਂ ਦੇਖ ਹੀ ਲਿਆ ਕਿ ਇੱਕ ਹੋਸਪਿਟਲ ਦੇ ਵਿੱਚ ਆਕਸੀਜਨ ਨਾ ਹੋਣ ਕਰਕੇ ਕਿੰਨੇ ਵੱਡੇ ਲੈਵਲ ਦੇ ਉੱਪਰ ਛੋਟੇ ਛੋਟੇ ਲੋਕਾਂ ਦੇ ਜਿਹੜੇ ਵੋਟ ਸੀਗੇ ਉਹ ਵਿਚਾਰੇ ਮਰ ਗਏ ਇਹ ਇਸ ਭਾਰਤ ਦੇਸ਼ ਮਹਾਨ 'ਚ ਵਾਪਰਦਾ ਅਤੇ ਲੀਡਰਾਂ ਦੇ ਬਿਆਨ ਇਹ ਆਉਂਦੇ ਨੇ ਵੀ ਪਿਛਲੀ ਸਰਕਾਰ ਦੇ ਟਾਈਮ 'ਤੇ ਇੰਨੇ ਮਰੇ ਸੀ ਉਦੋਂ ਪਿੱਛੇ ਇੰਨੇ ਮਰੇ ਸੀ ਉਹਨਾਂ 'ਤੇ ਕੀ ਹੋਇਆ ਨਹੀਂ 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 ਉਦੋਂ ਇਲਾਵਾ ਲੀਡਰਾਂ ਨੇ ਤਾਂ ਰੱਬ ਨੂੰ ਆਪਣੇ ਹੱਥ 'ਚ ਕੀਤਾ ਹੋਇਆ ਜਿਹੜੇ ਬਿਆਨ ਦਿੰਦੇ ਨੇ ਵੀ ਅਗਸਤ 'ਚ ਤਾਂ ਨਿਆਣੇ ਮਰਦੇ ਹੀ ਹੁੰਦੇ ਨੇ ਉਹ ਲੀਡਰਾਂ ਦੇ ਕਿਉਂ ਨਹੀਂ ਮਰਦੇ ਸੋਰੀ ਟੂ ਸੇ ਵਰਡਸ ਕਰਖਤ ਨੇ ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਉਹ ਨਿਆਣੇ ਜਿਹੜੇ ਨੇ ਉਹ ਆਮ ਲੋਕਾਂ ਦੇ ਕਿਉਂ ਮਰਦੇ ਨੇ ਉਹ ਲੀਡਰਾਂ ਦੇ ਕਿਉਂ ਨਹੀਂ ਮਰਦੇ ਅਗਸਤ ਮਹੀਨੇ 'ਚ ਕੀ ਲੀਡਰਾਂ ਦੇ ਲਈ ਕੋਈ ਵੱਖਰਾ ਅਗਸਤ ਮਹੀਨਾ ਚੜ੍ਹਦਾ ਵੱਡੀ ਗੱਲ ਹੈ ਜੀ ਇਹ ਸਾਰੀਆਂ ਚੀਜ਼ਾਂ ਦੇ ਜਵਾਬ ਅੱਜ ਨਹੀਂ ਤਾਂ ਕੱਲ੍ਹ ਨਹੀਂ ਤਾਂ ਪਰਸੋਂ ਕਿਤੇ ਨਾ ਕਿਤੇ ਲੋਕਾਂ ਨੂੰ ਹੀ ਮੰਗਣੇ ਪੈਣੇ ਮਤਲਬ ਜਿਹੜੇ ਬੰਦੇ ਉਦੋਂ ਵੋਟਾਂ ਤੋਂ ਚਾਰ ਕੁ ਦਿਨ ਪਹਿਲਾਂ ਆਪਣੇ ਸਕੇ ਪਿਓ ਭਰਾ ਨਾਲ ਲੜਾਈਆਂ ਭੜਾਈਆਂ ਕਰਦੇ ਫਿਰਦੇ ਹੁੰਦੇ ਜੀ ਮੈਂ ਫਲਾਨੀ ਪਾਰਟੀ ਤੂੰ ਢਿੰਗੜੀ ਪਾਰਟੀ ਤੇਰੀ ਪਾਰਟੀ ਐਂ ਸਾਡੀ ਪਾਰਟੀ ਐਂ ਉਹਨਾਂ ਨੂੰ ਕੋਈ ਅੱਜ ਜਾ ਕੇ ਪੁੱਛੇ ਕਿ 5 ਸਾਲ ਉਸ ਪਾਰਟੀ ਵਾਲਾ ਤੁਹਾਡਾ ਪਤਾ ਲਿਆ ਕਿਸੇ ਨੇ ਉਹ ਤਾਂ ਇੰਨੇ 'ਚ ਹੀ ਖੁਸ਼ ਹੁੰਦੇ ਆ ਵੀ ਲੈ ਵੀ ਜਿੱਦਣ ਵੋਟਾਂ ਸੀ ਨਾ ਵੋਟਾਂ ਤੋਂ ਇੱਕ ਰਾਤ ਪਹਿਲਾਂ ਘਰੇ ਆ ਕੇ ਆਪ ਅਗਲੇ ਕਹਿ ਕੇ ਗਏ ਵੀ ਉਹ ਤਾਂ ਕਹਿਣਗੇ ਜਿਨ੍ਹਾਂ ਨੂੰ ਅੱਗੇ 5 ਸਾਲ ਦੇਖਦੇ ਉਹ ਤਾਂ ਕਹਿਣਗੇ ਆਣ ਕੇ ਇੱਕ ਵੱਡੀ ਗੱਲ ਹੋਰ ਵੀ ਸ਼ਾਇਦ ਤੁਸੀਂ ਵੀ ਕਿਤੇ ਨੋਟ ਕਰਿਓ ਪੰਜਾਬ 'ਚ ਮੈਂ ਬੜੇ ਥਾਵਾਂ 'ਤੇ ਮੈਂ ਆਪਣੇ ਰਿਸ਼ਤੇਦਾਰਾਂ ਭੈਣ ਭਰਾਵਾਂ ਦੀ ਵੀ ਗੱਲ ਕਰਦਾ ਵੱਡੀਆਂ ਵੱਡੀਆਂ ਫੋਟੋਆਂ ਕਿਸੇ ਨਾ ਕਿਸੇ ਲੀਡਰ ਦੇ ਨਾਲ ਜੱਫੀ ਪਾ ਕੇ ਡਰਾਇੰਗ ਰੂਮ 'ਚ ਲੱਗੀਆਂ ਹੁੰਦੀਆਂ ਹੈ ਨਾ ਜੀ ਉਹ ਆਏ ਗਏ ਨੂੰ ਵਿਖਾਉਣ ਦੇ ਲਈ ਵੀ ਹਾਂ ਜੀ ਫਲਾਨਾ ਸਾਹਿਬ ਵੀ ਆਇਆ ਸੀ ਅਸੀਂ ਉਦੋਂ ਮਿਲੇ ਸੀ ਉਹ ਯਾਰ ਉਹ ਤਾਂ ਉਹਨਾਂ ਦਾ ਹਾਲ ਤਾਂ ਉਹੀ ਹੈ ਜੋ ਤੁਸੀਂ ਆਹ ਫਿਲਮ ਸਤਾਰੇ ਦੇਖ ਲਓ ਉਹਨਾਂ ਨੂੰ ਵੀ ਕਹਿੰਦੇ ਲੋਕ 3600 ਫਿਲਮ ਫੋਟੋ ਉਹਨਾਂ ਨਾਲ ਖਿਚਾਉਂਦੇ ਨੇ ਅਗਲਾ ਵੀ ਖਿਚਾ ਲੈਂਦਾ ਸੇਮ ਹਾਲ ਲੀਡਰਾਂ ਦਾ ਖਿਚਾਈ ਜਾਓ ਫੋਟੋ ਉਹਨਾਂ 'ਚ ਕੀ ਪ੍ਰੋਬਲਮ ਤੁਸੀਂ ਪੈਸੇ ਆ ਆਪਣੇ ਖਰਚੇ ਵੱਡੀ ਫੋਟੋ ਕਰਾਈ ਮਾਰ ਫੋਟੋਗ੍ਰਾਫਰ ਵੀ ਵੇਂਦਣਾ ਵੀ ਅੱਛਾ ਯਾਰ ਨਾਲੇ ਅਗਲੇ ਦੀ ਪਬਲਿਸਿਟੀ ਵੱਖਰੀ ਆਹੋ ਸੋ ਇਹ ਸਾਰਾ ਕੁਝ ਕਰਕੇ ਕੀ ਉਸ ਫੋਟੋ ਨੇ ਆਪਾਂ ਨੂੰ ਕੋਈ ਘਰ 'ਚ ਮਤਲਬ ਅਚਾਨਕ ਆਸ਼ੀਰਵਾਦ ਦਿੱਤਾ ਜਾਂ ਕੋਈ ਮਤਲਬ ਜਵਾਕ ਦੇਖਿਆ ਉਹ ਅੱਛਾ ਇਹ BA ਕਰਕੇ ਵਿਹਲਾ ਤੁਰਿਆ ਫਿਰਦਾ ਫੋਟੋ 'ਚ ਇੱਦਾਂ ਆਸ਼ੀਰਵਾਦ ਆਇਆ ਹੋਵੇ ਠਾਹ ਕਰਕੇ ਨੌਕਰੀ ਮਿਲ ਗਈ ਹੋਵੇ ਕਦੀ ਕੁਛ ਵਾਪਰਿਆ ਤੁਹਾਨੂੰ ਹੈਨਾ ਪਰ ਪਤਾ ਨਹੀਂ ਕਿਉਂ ਮਤਲਬ ਜਿਸ ਹਿਸਾਬ ਨਾਲ ਇਹ ਤੰਤਰ ਚੱਲ ਰਿਹਾ ਤੁਸੀਂ ਸਕੂਲਾਂ ਦਾ ਹਾਲ ਦੇਖ ਲਓ ਤੁਸੀਂ ਆ ਸਿਹਤ ਸਹੂਲਤਾਂ ਵਾਲਾ ਹਿਸਾਬ ਕਿਤਾਬ ਦੇਖ ਲਓ ਅੱਛਾ ਉਦੋਂ ਬਾਅਦ ਆਮ ਬੰਦਾ ਕਹਿੰਦਾ ਜੀ ਅੱਛਾ ਜੀ ਮੈਨੂੰ ਤੁਸੀਂ ਕੋਈ ਸਰਕਾਰੀ ਦਫ਼ਤਰ ਦੇ ਵਿੱਚ ਕੋਈ ਫੈਸਿਲਿਟੀ ਮਿਲਣੀ ਹੈ ਜਾਂ ਕਿੱਦਾਂ ਬੰਦਾ ਉੱਥੇ ਜਾ ਕੇ ਲੈਣ ਲਾ ਕੇ ਨਾ ਤੁਸੀਂ ਬਾਹਰੋਂ ਉਹ ਤੁਸੀਂ ਕਿਸੇ ਨੂੰ ਦੱਸਿਓ ਨਾ ਵੀ ਤੁਸੀਂ ਕੌਣ ਆ ਕੋਈ ਮੈਂ ਨਾ IAS ਕੋਈ ਅਫਸਰ ਸਾਹਿਬਾਨ ਕਿਤੇ ਭੇਸ ਬਦਲ ਕੇ ਉੱਥੇ ਲਾਈਨ 'ਚ ਲੱਗ ਕੇ ਦੇਖਣ ਉਹਨਾਂ ਨੂੰ 15 ਮਿੰਟਾਂ ਦੇ ਵਿੱਚ ਸੱਚਾਈ ਨਜ਼ਰ ਆ ਜਾਊਗੀ ਕਿ ਮਹਾਨ ਦੇਸ਼ ਭਾਰਤ ਆਜ਼ਾਦ ਭਾਰਤ ਦੇ ਵਿੱਚ ਆਜ਼ਾਦ ਵਸ਼ਿੰਦੇ ਦੇ ਨਾਲ ਹੁੰਦਾ ਕੀ ਉੱਥੇ ਖਿੜਕੀ ਦੇ ਬਾਹਰ ਮੈਂ ਤਾਜ਼ਾ ਐਕਸਪੀਰੀਅੰਸ ਹਮ ਉਹੀ ਕਹਿ ਰਹੇ ਹਾਂ ਮਤਲਬ ਉਹ ਸਾਹਮਣੇ ਖਿੜਕੀ ਦੇ ਉਸ ਪਾਰ ਬੈਠੀ ਮੈਡਮ ਜਾਂ ਭਾਈ ਸਾਹਿਬ ਜਿਹੜੇ ਵੀ ਭਾਈ ਸਾਹਿਬ ਹੁੰਦੇ ਨੇ ਉਹਨਾਂ ਦਾ ਉਹਨਾਂ ਲੋਕਾਂ ਦੇ ਨਾਲ ਬਿਹੇਵੀਅਰ ਜਿਹੜਾ ਮਤਲਬ ਮੇਰਾ ਖਿਆਲ ਕੁਝ ਜਾਨਵਰਾਂ ਨਾਲ ਵੀ ਨਹੀਂ ਕਰਦਾ ਟਰੂ ਐਂਡ ਉਹਨਾਂ ਬੰਦਿਆਂ ਨੂੰ ਮੈਂ ਤੁਹਾਨੂੰ ਇੱਕ ਲਿਟਰਲੀ ਰਿਐਲਿਟੀ ਦੱਸ ਰਹੀ ਹਾਂ ਜੋ ਮੇਰੇ ਨਾਲ ਵਾਪਰੀ ਹੈ ਕਿ ਉਹਨਾਂ ਬੰਦਿਆਂ ਨੂੰ
ਉਹਨਾਂ ਅਫਸਰਾਂ ਦੁਆਰਾ ਜਿਹੜੇ ਉਹ ਅਫਸਰ ਇਸ ਕੰਮ ਨੂੰ ਬਿਠਾਏ ਗਏ ਨੇ ਕਿ ਉਹ ਲੋਕਾਂ ਦੀ ਸੇਵਾ ਕਰਨ, ਲੋਕਾਂ ਦੀ ਜੋ ਪ੍ਰੋਬਲਮ ਹੈ ਉਹਨੂੰ ਸੋਰਟ ਆਊਟ ਕਰਨ, ਤੇ ਉਹਦੇ ਹੀ ਪੈਸੇ ਸਰਕਾਰ ਵੱਲੋਂ ਉਹਨਾਂ ਨੂੰ ਦਿੱਤੇ ਜਾਂਦੇ ਨੇ। ਉਹ ਉਹਨਾਂ ਹੀ ਲੋਕਾਂ ਨੂੰ ਇਸ ਤਰੀਕੇ ਨਾਲ ਘੁਮਾਉਂਦੇ ਨੇ, ਇਸ ਤਰੀਕੇ ਨਾਲ ਘੁਮਾਉਂਦੇ ਨੇ ਕਿ ਆਮ ਬੰਦੇ ਦੀ ਸੋਝੀ 'ਚ ਉਹ ਚੀਜ਼ ਕਦੇ ਵੀ ਨਹੀਂ ਪੈ ਸਕਦੀ। ਜੇ ਇਫ ਯੂ ਡੋਂਟ ਨੋ, ਤੁਹਾਨੂੰ ਨਹੀਂ ਪਤਾ, ਤਾਂ ਤੁਸੀਂ ਉਸ ਤੰਤਰ ਨੂੰ, ਉਹਨਾਂ ਗੇੜਿਆਂ ਨੂੰ, ਉਹਨਾਂ ਚੱਕਰਾਂ ਨੂੰ ਕਦੇ ਨਹੀਂ ਸਮਝ ਸਕਦੇ ਕਿ ਮਤਲਬ ਅਗਲਾ ਬੰਦਾ ਆਪਣੇ ਵੱਲੋਂ ਇਹ ਸ਼ੋਅ ਕਰ ਰਿਹਾ ਵੀ ਮੈਂ ਭਾਈ ਸਾਹਿਬ ਤੁਹਾਡਾ ਕੰਮ ਮੈਂ ਘੰਟੇ 'ਚ, ਇਹ ਤਾਂ ਇੱਦਾਂ ਹੋਣਾ, ਹੈ ਨਾ, ਪਰ ਤੁਹਾਨੂੰ ਬਾਅਦ 'ਚ ਪਤਾ ਲੱਗਦਾ ਅੱਛਾ ਯਾਰ ਇਹ ਕੰਮ ਇੱਦਾਂ ਨਹੀਂ, ਇਹ ਤਾਂ ਇੱਦਾਂ ਹੋਣਾ, ਉਹ ਤਾਂ ਮੈਨੂੰ ਹੁਣ ਤਾਂ ਐਵੇਂ ਗਦੀ ਗੇੜ 'ਚ ਪਾਇਆ ਹੋਇਆ ਸੀ। ਇੱਥੋਂ ਜਿੱਦਾਂ ਹੁਣ ਤੁਸੀਂ ਇਸ ਵਕਤ ਉਸ ਫੀਲਡ ਦੇ ਵਿੱਚ ਹੋ, ਮੰਨ ਲਓ ਤੁਸੀਂ ਸਰਕਾਰੀ ਦਫ਼ਤਰ ਦਾ ਗੇਟ ਇੱਦਾਂ ਬਾਹਰ ਨਿਕਲੇ ਤੇ ਨਾਲ ਹੀ ਮੈਂ ਤੁਹਾਨੂੰ ਝੰਡਾ ਫੜਾ ਕੇ ਕਹਾਂ ਵੀ ਆਜ਼ਾਦੀ ਦਿਵਸ ਦੀਆਂ ਮੁਬਾਰਕਾਂ। ਪੁੱਛੋ ਹੀ ਨਾ ਵੀ ਮੈਂ ਕਿਉਂ ਕਿੰਨਾ ਨਹੀਂ ਆਂਦਾ ਹੂੰਗੀ ਮੁਬਾਰਕਾਂ। ਉਹ ਵੀ ਹਾਜ਼ਰ ਹੈ ਜੱਜ ਦਾ ਵਿਚਾਰ। If you like this video, please subscribe to the channel, like and share this video. ਜੱਜ ਦਾ ਵਿਚਾਰ। ਅੱਛਾ ਇੱਕ ਚੀਜ਼ ਹੋਰ, ਆਪਾਂ ਚਲੋ ਸਰਕਾਰੀ ਤੰਤਰ ਸਰਕਾਰਾਂ ਨੂੰ ਬਹੁਤ ਕੋਸ ਲਿਆ, ਥੋੜ੍ਹਾ ਜਿਹਾ ਮੈਂ ਆਪਣੇ 'ਤੇ ਵੀ ਆਵਾਂ। ਆਪਣੇ ਦਾ ਸੈਂਸ ਕਿ ਜਦੋਂ ਆਪਾਂ ਮੈਂ ਦੀ ਗੱਲ ਕਰਦੇ ਹਾਂ, ਪ੍ਰੋਬਲਮ ਇਹ ਹੈ ਕਿ ਪਤਾ ਨਹੀਂ ਇੰਡੀਆ ਦਾ ਜਾਂ ਤਾਂ ਪਾਣੀ ਇੱਦਾਂ ਦਾ, ਜਾਂ ਪੀਰਾਂ ਫਕੀਰਾਂ ਗੁਰੂਆਂ ਤੋਂ ਪਤਾ ਨਹੀਂ ਕੀ ਗੁਨਾਹ ਹੋ ਗਿਆ ਕਿ ਵੀ ਉਹਨਾਂ ਨੇ ਇਸ ਧਰਤੀ ਨੂੰ ਵਾਰ ਵਾਰ ਸਵਾਰਨ ਦੀ ਕੋਸ਼ਿਸ਼ ਕੀਤੀ, ਪਰ ਉਹਦੇ ਬਾਵਜੂਦ ਵੀ ਮਤਲਬ ਅਸੀਂ ਲੋਕ ਕੁਛ ਹੋਰ ਦੇ ਹੋਰ ਹੀ ਬਣ ਗਏ। ਧਰਮ, ਜਿਸ ਧਰਮ ਨੂੰ ਮਨੁੱਖਤਾ ਦੀ ਭਲੇ ਦੇ ਲਈ ਬਣਾਇਆ ਗਿਆ ਜਾਂ ਇਨਸਾਨੀਅਤ ਜਿਹੜਾ ਉਹਨੂੰ ਸਭ ਤੋਂ ਵੱਡਾ ਧਰਮ ਕਿਹਾ ਗਿਆ, ਕੋਈ ਧਰਮ ਇਹੋ ਜਿਹਾ ਨਹੀਂ ਹੈਗਾ ਜਿਹੜਾ ਕਿਸੇ ਨੂੰ ਸਿਖਾਉਂਦਾ ਵੀ ਹਾਂਜੀ ਤੂੰ ਸੁਪੀਰੀਅਰ ਰਹਿਣ, ਬਾਕੀ ਕਿਸੇ ਨੂੰ ਜਿਉਣ ਦਾ ਹੱਕ ਹੀ ਹੈ ਨਹੀਂ, ਜਾਂ ਤੂੰ ਆਪ ਸਿਰਫ ਜਿਉਣਾ ਹੈ ਤੇ ਬਾਕੀ ਸਾਰਿਆਂ ਨੂੰ ਵੱਢ ਵੱਢ ਮਾਰ ਦੇ। ਹਾਂ, ਮਤਲਬ ਇਹ ਪਤਾ ਨਹੀਂ ਕਿਉਂ ਬੰਦੇ ਦੇ ਅੰਦਰ ਇਹ ਸਾਰਾ ਕੁਛ ਆ ਜਾਂਦਾ। ਫਿਰ ਧਰਮ ਨੂੰ ਸਭ ਤੋਂ ਵੱਡਾ ਬਿਜ਼ਨਸ ਅਸੀਂ ਬਣਾ ਲਿਆ, ਧਰਮ ਦਾ ਕਰਕੇ ਜੋ ਕੁਛ ਵੀ ਇਸ ਮੁਲਕ ਦੇ ਵਿੱਚ ਵਾਪਰਦਾ ਉਹ ਵੀ ਕਿਸੇ ਕੋਲੋਂ ਲੁਕਿਆ ਨਹੀਂ। ਫਿਰ ਉਸ ਤੋਂ ਬਾਅਦ ਅਸੀਂ ਖੁਦ ਆਪਣੇ ਆਪ ਨਾਲ ਕਿੰਨੇ ਕੁ ਇਮਾਨਦਾਰ। ਅੱਛਾ ਕਈ ਵਾਰ ਬੰਦਾ ਪਤਾ ਕਹਿੰਦਾ ਜੀ ਇਹ ਨਾ ਜੀ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਇੱਦਾਂ ਹੋ ਗਈ, ਨੌਜਵਾਨ ਪੀੜ੍ਹੀ ਦੇ ਉੱਪਰ ਨਾ ਵੈਸਟਰਨ ਕਲਚਰ ਆ ਗਿਆ। ਅੱਛਾ ਨੌਜਵਾਨ ਪੀੜ੍ਹੀ ਦੇ ਉੱਪਰ ਵੈਸਟਰਨ ਕਲਚਰ ਦੇ ਵਿੱਚ ਪੱਬਾਂ ਕਲੱਬਾਂ 'ਚ ਦਾਰੂ ਪੀ ਕੇ ਡਾਂਸ ਕਰਨਾ ਹੀ ਕਿਉਂ ਆਉਂਦਾ, ਗੋਰਿਆਂ ਦਾ ਇਹ ਕੰਮ ਕਿਉਂ ਨਹੀਂ ਆਉਂਦਾ ਵੀ ਯਾਰ ਲੈਂਡ 'ਚ ਵੀ ਲੱਗਣਾ ਜੇ ਅਗਲਾ ਬੰਦਾ ਪਹਿਲਾਂ ਲੱਗਾ ਤਾਂ ਮੈਂ ਖੜਾ ਰਹਾਂ। ਹਾਂ, ਤੇ ਇਹ ਕਿਉਂ ਨਹੀਂ ਆਉਂਦਾ ਵੀ ਤੁਸੀਂ ਹਰੇਕ ਦੇ ਨਾਲ ਐਟੀਕੇਟਸ ਦੇ ਨਾਲ ਬਿਹੇਵ ਕਰਨਾ? ਇਹ ਨੌਜਵਾਨ ਪੀੜ੍ਹੀ ਇਹ ਕਿਉਂ ਨਹੀਂ ਸਿੱਖਦੀ ਵੀ ਤੁਸੀਂ ਜੇ ਤੁਸੀਂ ਆਪ ਸਹੀ ਹੋ ਤਾਂ ਉਹਨੂੰ ਸਹੀ ਹੀ ਕਹੋ, ਕਿਉਂ ਬਾਰ ਬਾਰ ਜਿਹੜੀਆਂ ਚੀਜ਼ਾਂ ਨੇ ਉਹ ਚੇਂਜ ਹੁੰਦੀਆਂ ਰਹਿੰਦੀਆਂ ਨੇ। ਮਤਲਬ ਕਹਿਣ ਤੋਂ ਇਹ ਕਿ ਜੀ ਅਸੀਂ ਖੁਦ ਆਪਣੇ ਆਪ ਨਾਲ ਆਪਣੇ ਕੰਮ ਨਾਲ ਇੰਨੇ ਕੁ ਜ਼ਿਆਦਾ ਮਤਲਬੀ ਸਵਾਰਥੀ ਹੋ ਚੁੱਕੇ ਹਾਂ ਵੀ ਸਾਨੂੰ ਇਹ ਲੱਗਦਾ ਹੈ ਕਿ ਵੀ ਜੇ ਮੇਰੀ ਮਾੜੀ ਮੋਟ ਪਹੁੰਚ ਹੈ, ਮੇਰਾ ਕੋਈ ਚਾਚਾ ਮਾਸੜ ਤਾਇਆ ਇੱਧਰ ਉੱਧਰ ਲੱਗਾ ਤੇ ਮੈਂ ਫਾਇਦਾ ਉਠਾ ਲਵਾਂ। ਕਿਤੇ ਚੁਆਨੀ ਵੀ ਆਪਣੇ ਦਿਮਾਗ ਦੇ ਵਿੱਚ ਇਹ ਨਹੀਂ ਆਉਂਦਾ ਵੀ ਯਾਰ ਠੀਕ ਹੈ ਪਹੁੰਚ ਹੈ, ਪਰ ਨਹੀਂ ਮੈਂ ਜਿਸ ਰਸਤੇ 'ਤੇ ਜਾਣਾ ਉਸੇ 'ਤੇ ਜਾਣਾ। ਮੈਂ ਇੱਥੇ ਇੱਕ ਚੀਜ਼ ਹੋਰ ਗੱਲ ਕਰਾਂ, ਇਹ 100% ਇੱਦਾਂ ਨਹੀਂ ਆ, ਜੇ ਹੁੰਦਾ ਤਾਂ ਸ਼ਾਇਦ ਹੁਣ ਇਹ ਬੇੜਾ ਗਰਕ ਹੋ ਜਾਂਦਾ ਇਸ ਮੁਲਕ ਦਾ। ਅਜੇ ਵੀ ਲੋਕ ਬੜੇ ਇਮਾਨਦਾਰ ਜ਼ਮੀਰਾਂ ਵਾਲੇ ਬੈਠੇ ਨੇ ਜਿਨ੍ਹਾਂ ਦਾ ਕਰਕੇ ਚੱਲੀ ਜਾ ਰਿਹਾ, ਪਰ ਜਿਸ ਤਰੀਕੇ ਨਾਲ ਕਹਿ ਲਓ ਕਿ ਇੱਕ ਵੇਵ ਵੱਧ ਰਹੀ ਹੈ ਨਾ ਕਿ ਅਸੀਂ ਮਤਲਬੀ ਸਵਾਰਥੀ ਜਾਂ ਹਰ ਪਾਸੇ ਮੈਂ ਆਪਣਾ ਆਪ ਵੀ ਤੂੰ ਬਸ ਆਪਣਾ ਰਾਂਝਾ ਰਾਜੀ ਰੱਖ ਜਾਂ ਤੂੰ ਆਪਣਾ ਕੰਮ ਕਰ ਤੇ ਬਾਕੀ ਦੁਨੀਆ ਟੱਟੇ ਖੂ ਜਾ। ਪ੍ਰੋਬਲਮ ਉਹੀ ਹੈ ਨਾ, ਉਹ ਸਾਰੀਆਂ ਚੀਜ਼ਾਂ ਇੰਟਰਲਿੰਕਡ ਨੇ। ਇਹ ਇੱਕ ਰਿਐਲਿਟੀ ਹੈ ਜਿਵੇਂ ਮੈਂ ਕਿਹਾ ਕਿ ਮੈਂ ਐਕਸਪੀਰੀਅੰਸ ਕਰ ਚੁੱਕੀ ਹਾਂ, ਜੇ ਤੁਸੀਂ ਸਿੱਧੇ ਰਾਹ ਚੱਲਣ ਦੀ ਸੋਚਦੇ ਵੀ ਹੋ ਨਾ, ਤੁਹਾਨੂੰ ਅੱਗੇ ਉਹ ਇੱਦਾਂ ਦਾ ਬੰਦਾ ਟੱਕਰਦਾ ਜਿਹੜਾ ਕਹਿੰਦਾ ਜੀ ਇਹ ਕੰਮ ਇੱਦਾਂ ਸਿੱਧੇ ਰਾਹ ਹੋਣਾ ਹੀ ਨਹੀਂ, ਫਿਰ ਤੁਹਾਨੂੰ ਉਹਨੂੰ ਦੱਸਣਾ ਪੈਂਦਾ ਵੀ ਅੱਛਾ ਯਾਰ ਠੀਕ ਆ ਤੂੰ ਇੱਦਾਂ ਨਹੀਂ ਕਰਨਾ ਤੇ ਮੇਰੀ ਪਹੁੰਚ ਆ, ਮੈਂ ਫਿਰ ਪਹੁੰਚ ਲੜਾ ਕੇ ਇੱਦਾਂ ਕਰਾ ਲੈਣਾ, ਹੈਨਾ। ਪਰ ਦ ਥਿੰਗ ਇਜ਼ ਕਿ ਚੱਕਰ ਉਹੀ ਹੈ ਨਾ ਕਿ ਇਹ ਸਭ ਕੁਛ ਜਿਹੜੀ ਕਹਿੰਦੇ ਨਾ ਕੋਈ ਵੀ ਪ੍ਰੋਬਲਮ ਜਿਹੜੀ ਆ ਉਹ ਸਟਾਰਟ ਇੱਕ ਮੁੱਢ ਤੋਂ ਹੁੰਦੀ ਹੈ, ਇੱਕ ਬੀ ਤੋਂ ਹੁੰਦੀ ਹੈ ਨਾ, ਤੇ ਉਹ ਬੀ ਸਾਡੇ ਅੰਦਰ ਆ, ਕਿਉਂਕਿ ਅਸੀਂ ਲੋਕ ਜਿਹੜੇ ਆਮ ਲੋਕ ਨੇ, ਜਿਹੜਾ ਇਨਸਾਨ ਆ ਉਹੀ ਦਫ਼ਤਰਾਂ 'ਚ ਕੰਮ ਕਰਦਾ, ਉਹੀ ਕੁਰਸੀਆਂ 'ਤੇ ਬੈਠਾ, ਉਹੀ ਕੰਮ ਕਰਾਉਣ ਦੇ ਲਈ ਜਾਂਦਾ। ਸੋ ਜੇ ਅਸੀਂ ਆਪਣੇ ਆਪ ਦੇ ਨਾਲ ਹੀ ਇੰਨੇ ਕੁ ਜ਼ਿਆਦਾ ਓਨੈਸਟ ਨਹੀਂ ਹੈਗੇ, ਆਪਣੇ ਕੰਮ ਨੂੰ ਲੈ ਕੇ ਓਨੈਸਟ ਨਹੀਂ ਹੈਗੇ, ਤਾਂ ਫਿਰ ਉਹੀ ਚੀਜ਼ਾਂ ਅੱਗੇ ਤੋਂ ਅੱਗੇ ਪ੍ਰਮੋਟ ਹੁੰਦੀਆਂ ਨੇ। ਕਹਿਣ ਤੋਂ ਭਾਵ ਹੈ ਜੀ ਕਿ ਆਪਾਂ ਨੂੰ ਇਹ ਤਾਂ ਜ਼ਰੂਰ ਲੱਗਦਾ ਕਿ ਜੀ ਫਲਾਨੇ ਥਾਂ ਦੇ ਉੱਪਰ ਮੇਰਾ ਹੱਕ ਮਾਰਿਆ ਗਿਆ, ਟਰੂ, ਪਰ ਅਸੀਂ ਕਦੋਂ ਕਿੱਥੇ ਕਿੱਥੇ ਕਿਹਦਾ ਕਿਹਦਾ ਹੱਕ ਮਾਰਦੇ ਹਾਂ ਉਹ ਸਾਨੂੰ ਭੁੱਲ ਜਾਂਦਾ। ਆਖਰੀ ਸਮਾਂ ਚੱਲ ਰਿਹਾ ਜੀ ਪ੍ਰੋਗਰਾਮ ਦਾ, ਬਹੁਤ ਆਪਾਂ ਕੋਸ ਲਿਆ ਭਾਰਤ ਦੇਸ਼ ਮਹਾਨ ਨੂੰ ਵੀ, ਲੀਡਰਾਂ ਨੂੰ ਵੀ, ਸਿਸਟਮ ਨੂੰ ਵੀ, ਤੰਤਰ ਨੂੰ ਵੀ, ਆਪਣੇ ਆਪ ਨੂੰ ਵੀ, ਪਰ ਹੁਣ ਮੈਂ ਨਾ ਥੋੜ੍ਹਾ ਜਿਹਾ ਪੋਜ਼ਿਟਿਵ ਗੱਲ ਜ਼ਰੂਰ ਕਰਨੀ ਚਾਹੀਦੀ, ਕਿਉਂਕਿ ਆਪਣਾ ਚੈਨਲ ਬੇਸਿਕਲੀ ਪੋਜ਼ਿਟਿਵਿਟੀ ਨੂੰ ਅਸੀਂ ਪ੍ਰਮੋਟ ਕਰਨ ਵਾਲੇ ਬੰਦੇ ਹਾਂ। ਇਹ ਗੱਲਾਂ ਆਪਾਂ ਕਿਉਂ ਕਰਦੇ, ਮਤਲਬ ਤੁਸੀਂ ਬੰਦਾ ਸੋਚਦਾ ਵੀ ਯਾਰ ਪਹਿਲਾਂ ਤਾਂ ਭੇਂ ਭੇਂ ਮਾਰ ਲਈਆਂ, ਉਸ ਤੋਂ ਬਾਅਦ ਤੁਸੀਂ ਐਂ ਕਹੋ। ਹਾਂ, ਗੱਲ ਪਤਾ ਕੀ ਆ, ਆਪਾਂ ਦੇਖੋ
ਜੇ ਆਪਾਂ ਗੱਲਾਂ ਨਹੀਂ ਕਰਾਂਗੇ ਆਪਸ ਦੇ ਵਿੱਚ ਇੱਕ ਦੂਸਰੇ ਨਾਲ ਤਾਂ ਹੋਰ ਕਿੰਨੇ ਕਰਨੀਆਂ? ਕਹਿੰਦੇ ਉਹਦੇ ਘਰ 'ਚ ਕੋਈ ਖਰਾਬੀ ਹੋਵੇ ਤਾਂ ਘਰਦਿਆਂ ਨੂੰ ਬਹਿ ਕੇ ਸਵਾਰਨਾ ਪੈਂਦਾ, ਕਿਸੇ ਨੇ ਗੁਆਂਢੋਂ ਆ ਕੇ ਤਾਂ ਮੱਤ ਦੇਣੀ ਨਹੀਂ ਭਾਈ ਵੀ ਤੁਹਾਡਾ ਆਏ ਆ। ਗੁਆਂਢੀ ਦਾ ਉਲਟਾ ਮਜ਼ਾ ਲੈਂਦੇ ਨੇ, ਸਵਾਦ ਚੱਕਦੇ ਵੀ ਚੰਗਾ ਇੱਥੇ ਆ, ਹਾਂ ਇੱਥੇ ਆ ਤੇ ਇੱਥੇ ਰਹੀ ਜਾਓ। ਸੋ ਮੇਰੇ ਖਿਆਲ ਨਾਲ ਕਿਤੇ ਨਾ ਕਿਤੇ ਜੇ ਆਪਾਂ ਪੋਜ਼ਿਟਿਵ ਹੋ ਜਾਈਏ, ਪੋਜ਼ਿਟਿਵ ਵਾਲੇ ਪਾਸੇ ਤੁਰ ਪਈਏ, ਤਾਂ ਕੋਈ ਐਡਾ ਔਖਾ ਕੰਮ ਨਹੀਂ ਹੈਗਾ ਕਿ ਵੀ ਹਾਂਜੀ ਇਸ ਮੁਲਕ ਨੂੰ ਸੁਧਾਰਿਆ ਨਹੀਂ ਜਾ ਸਕਦਾ। ਤੁਸੀਂ ਬੜੀ ਅੱਛੀਆਂ ਉਦਾਹਰਨਾਂ ਦੇਖਦੇ ਹੋਵੋਗੇ ਪਿੰਡਾਂ ਥਾਵਾਂ ਦੇ ਵਿੱਚ, ਬਹੁਤ ਸਾਰੇ NRIs ਨੇ, ਬਹੁਤ ਸਾਰੇ ਕਲੱਬਾਂ ਨੇ, ਆਪਣੇ ਪਿੰਡਾਂ ਨੂੰ ਇੰਨਾ ਸੋਹਣਾ ਇੰਨਾ ਖੂਬਸੂਰਤ ਬਣਾਇਆ ਤੇ ਬੰਦਾ ਉਦਾਹਰਨਾਂ ਦਿੰਦਾ ਵੀ ਯਾਰ ਕੀ ਬਾਤ। ਮੈਂ ਉਸ ਦਿਨ ਪੜ੍ਹ ਰਹੀ ਸੀ ਅਖਬਾਰ ਦੇ ਵਿੱਚ, ਉਹ ਚੀਜ਼ ਮੈਨੂੰ ਬਹੁਤ ਅੱਛੀ ਲੱਗੀ ਐਂਡ ਮੈਂ ਸੋਚਿਆ ਵੀ ਉਹਦੇ ਬਾਰੇ 'ਚ ਨਾ, ਇੱਕ ਕੋਈ ਪਿੰਡ ਹੈ ਮੈਂ ਨਾਮ ਭੁੱਲ ਗਈ ਉਹਦਾ, ਉਸ ਪਿੰਡ ਮਤਲਬ ਇੱਕ ਬੰਦਾ ਸੀ ਉਹਦੀ ਫੋਟੋ ਵੀ ਉਹ ਲਿਬੜਿਆ ਹੋਇਆ ਹੈ ਨਾ, ਵੀ ਇੱਦਾਂ ਲੱਗ ਰਿਹਾ ਸੀ ਵੀ ਕੋਈ ਸਾਫ਼ ਸਫਾਈ ਕੋਈ ਕੰਮ ਕਰਕੇ ਆਇਆ ਐਂਡ ਉਹਦੇ ਥੱਲੇ ਲਿਖਿਆ ਹੋਇਆ ਸੀ ਕਿ ਇਹ ਬੰਦਾ ਉਸ ਪਿੰਡ ਦਾ ਸਰਪੰਚ ਹੈ। ਉਹ ਬੰਦਾ ਜੇ ਕਿਤੇ ਸੀਵਰੇਜ ਜਾਮ ਹੋ ਗਈ ਉਹ ਚੁੱਤਰ ਕੇ ਉਹ ਆਪ ਸਫਾਈ ਕਰਦਾ, ਉਹ ਬੰਦਾ ਗਲੀਆਂ ਨਾਲੀਆਂ ਜਿਹੜੀਆਂ ਨੇ ਜੇ ਉਹ ਕਿਤੇ ਬਲੋਕੇਜ ਹੋ ਗਈ ਉਹ ਆਪ ਸਾਫ਼ ਕਰਦਾ, ਹੋਰ ਜਿਹੜੇ ਕੋਈ ਪਿੰਡ ਦੇ ਕੰਮ ਨੇ ਉਹ ਆਪ ਕਰਦਾ, ਜਦਕਿ ਐਕਚੁਅਲ ਇੱਕ ਸਰਪੰਚ ਦੀ ਜਿਹੜੀ ਡਿਸਕ੍ਰਿਪਸ਼ਨ ਹੈ ਉਹ ਇਹੀ ਹੁੰਦੀ ਹੈ ਕਿ ਉਹਨੇ ਆਪ ਪਿੰਡ ਦੇ ਸਾਰੇ ਕੰਮ ਜਿਹੜੇ ਉਹ ਸਵਾਰਨੇ ਨੇ, ਹੈ ਨਾ। ਮੈਨੂੰ ਐਂ ਲੱਗਿਆ ਕਿ ਠੀਕ ਆ ਬਹੁਤ ਵਧੀਆ ਐਪਰੀਸ਼ੀਏਟ ਕਰਨ ਵਾਲੀ ਚੀਜ਼ ਆ ਡੈਫੀਨੇਟਲੀ, ਹੈ ਨਾ, ਪਰ ਔਨ ਦਾ ਅਦਰ ਹੈਂਡ ਆਪਾਂ ਇਹ ਵੀ ਤਾਂ ਸੋਚੀਏ ਨਾ ਕਿ ਇਹ ਤਾਂ ਕੰਮ ਹਰੇਕ ਨੂੰ ਕਰਨਾ ਚਾਹੀਦਾ, ਪਰ ਇੱਕ ਬੰਦਾ ਕਰ ਰਿਹਾ ਐਂਡ ਉਹਦੀ ਖਬਰ ਜੇ ਆਈ ਹੈ ਤਾਂ ਆਪਾਂ ਨੂੰ ਲੱਗ ਰਿਹਾ ਵੀ ਹੈ ਅੱਛਾ ਇਦਾਂ ਵੀ ਹੈ, ਦੈਟ ਮੀਨਸ ਕਿ ਅਸੀਂ ਉਸ ਚੀਜ਼ ਦੇ ਵੀ ਯੂਜ਼ ਟੂ ਹੋ ਚੁੱਕੇ ਹਾਂ। ਬਿਲਕੁਲ ਸਹੀ ਗੱਲ। ਸੋ ਕਿਤੇ ਨਾ ਕਿਤੇ ਮੇਰੇ ਖਿਆਲ ਨਾਲ ਪੋਜ਼ਿਟਿਵ ਬੰਦੇ, ਪੋਜ਼ਿਟਿਵ ਕੰਮ ਕਰਨ ਵਾਲੇ ਲੋਕ, ਈਵਨ ਆਮ ਲੋਕਾਂ ਦੇ ਵਿੱਚ ਵੀ, ਐਡਮਿਨਿਸਟ੍ਰੇਸ਼ਨ ਦੇ ਵਿੱਚ ਵੀ, ਤੇ ਵੱਡੀ ਗੱਲ ਪੋਲੀਟੀਕਲ ਪਾਰਟੀਆਂ ਦੇ ਵਿੱਚ ਵੀ ਬੈਠੇ ਨੇ ਜਿਨ੍ਹਾਂ ਦਾ ਕਰਕੇ ਤੰਤਰ ਚੱਲ ਰਿਹਾ। ਐਂਡ ਪੋਲੀਟੀਕਲ ਪਾਰਟੀਆਂ ਦੇ ਵਿੱਚ ਠੀਕ ਆ ਵੱਡੇ ਲੈਵਲ ਦੇ ਉੱਪਰ ਹੇਰਾਂ ਫੇਰੀਆਂ ਦੂਜੇ ਤੇ ਜੇ ਕਰਨ ਵਾਲੇ ਲੋਕ ਹੋਣਗੇ, ਪਰ ਉਹਨਾਂ ਨੂੰ ਵੀ ਅੱਖ ਦੀ ਸ਼ਰਮ ਹੁੰਦੀ ਆ ਉਹਨਾਂ ਲੋਕਾਂ ਦੇ ਜਿਹੜੇ ਇਮਾਨਦਾਰ ਲੀਡਰ ਬੈਠੇ ਨੇ। ਐਂਡ ਤੁਸੀਂ ਨੋਟ ਕਰਿਓ ਕਿ ਬਹੁਤ ਵਾਰ ਇਲੈਕਸ਼ਨਸ ਦੇ ਦੌਰਾਨ ਜਾਂ ਹੋਰਨਾਂ ਸਮਿਆਂ ਦੇ ਉੱਪਰ ਜਦੋਂ ਇਹ ਸਾਰਾ ਕੁਛ ਤੰਤਰ ਹੁੰਦਾ, ਜਦੋਂ ਲੀਡਰਾਂ ਨੂੰ ਲੋਕਾਂ ਤੱਕ ਜਾਣਾ ਪੈਂਦਾ, ਤਾਂ ਉਦੋਂ ਉਹਨਾਂ ਇਮਾਨਦਾਰ ਬੰਦਿਆਂ ਨੂੰ ਹੀ ਅੱਗੇ ਲਾ ਕੇ ਤੇ ਸਾਰਾ ਕੁਛ ਕਰਵਾਇਆ ਜਾਂਦਾ। ਬਿਲਕੁਲ। ਐਡਮਿਨਿਸਟ੍ਰੇਸ਼ਨ ਦੀ ਤੁਸੀਂ ਗੱਲ ਕਰ ਲਓ, ਐਡਮਿਨਿਸਟ੍ਰੇਸ਼ਨ ਦੇ ਵਿੱਚ ਵੀ ਬਹੁਤ ਸਾਰੇ ਥਾਵਾਂ ਦੇ ਉੱਪਰ ਹਨੇਰਗਰਦੀ ਹੁੰਦੀ ਹੋਏਗੀ, ਪਰ ਜਦੋਂ ਜਿਹੜੇ ਚੰਗੇ ਅਫਸਰ ਨੇ, ਜਦੋਂ ਕਿਤੇ ਨਾ ਕਿਤੇ ਚਲੋ ਟ੍ਰਾਂਸਫਰ ਇੱਧਰੋਂ ਉੱਧਰ ਉੱਧਰੋਂ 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 ਉੱਧਰ ਕਿਤੇ ਨਾ ਕਿਤੇ ਵੀ ਰਹਿ ਜਾਣ, ਇਹ ਰਹਿਦਾ ਜੋ ਫਲਾਨਾ 6 ਮਹੀਨੇ ਰਹਿ ਗਿਆ, 4 ਮਹੀਨੇ ਰਹਿ ਗਿਆ, ਜੀ ਸਾਲ ਰਹਿ ਗਿਆ, ਜਿੰਨਾ ਚਿਰ ਰਹਿਣ ਅਗਲੇ ਬੰਦੇ ਡੱਕ ਤਾਂ ਪਾ ਕੇ ਰੱਖਦੇ ਨੇ। ਬਿਲਕੁਲ। ਵੱਡੀ ਗੱਲ ਇਹ ਕਿ ਵੀ ਉਹ ਕਿਤੇ ਨਾ ਕਿਤੇ ਕੋਈ ਨਾ ਕੋਈ ਇਹੋ ਜਿਹੀ ਕੋਈ ਚੀਜ਼ ਜੇ ਨਿਕਲਦੀ ਹੈ ਤੁਹਾਨੂੰ ਸਾਹਮਣੇ ਲੈ ਕੇ ਆਉਂਦੇ ਨੇ। ਸਭ ਤੋਂ ਵੱਡੀ ਗੱਲ ਜਿਹੜੀ ਇਸ ਵਕਤ ਇਸ ਮੁਲਕ ਦੇ ਲਈ ਵਰਦਾਨ ਵੀ ਆ ਐਂਡ ਸਰਾਪ ਵੀ ਆ, ਉਹ ਹੈ ਸੋਸ਼ਲ ਮੀਡੀਆ। ਵਰਦਾਨ ਇਸ ਕਰਕੇ ਕਹਿ ਰਿਹਾ ਕਿਉਂਕਿ ਹਰ ਚੀਜ਼ ਨਿੱਕੀ ਨਿੱਕੀ ਚੀਜ਼ ਨੂੰ ਵੀਡੀਓ ਰੂਪ ਦੇ ਵਿੱਚ ਲੋਕਾਂ ਦੇ ਸਾਹਮਣੇ ਲਿਆਂਦਾ ਜਾਂਦਾ ਐਂਡ ਮਾਸਿਸ ਦੇ ਵਿੱਚ ਜਦੋਂ ਉਹਦਾ ਪ੍ਰਤੀਕਰਮ ਹੁੰਦਾ ਤਾਂ ਲੋਕਾਂ ਦੇ ਵਿੱਚ ਜਾਂ ਕਹਿ ਲਓ ਕਿ ਵੀ ਜਿਹੜਾ ਗਲਤ ਕੰਮ ਕਰਨ ਵਾਲੇ ਨੇ ਉਹਦੇ ਵਿੱਚ ਡਰ ਪੈ ਵੀ ਹੁੰਦਾ ਵੀ ਅਸੀਂ ਨਸ਼ਰ ਹੋਵਾਂਗੇ। ਪਰ ਇਹ ਮੈਂ ਸਰਾਪ ਇਸ ਕਰਕੇ ਕਹਿ ਰਿਹਾ ਕਿਉਂਕਿ ਬਹੁਤ ਸਾਰੇ ਗਲਤ ਕੰਮ ਜਿਹੜੇ ਨੇ ਉਹਨਾਂ ਨੂੰ ਵੀ ਪ੍ਰਮੋਟ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਦੇ ਉੱਪਰ ਐਂਡ ਕਹਿ ਲਓ ਕਿ ਟੀਨੇਜਰਸ ਕਹਿ ਲਓ, ਯੰਗਸਟਰਸ ਕਹਿ ਲਓ, ਜਾਂ ਅਲੜ ਉਮਰ ਦੇ ਉਹ ਮੁੰਡੇ ਕੁੜੀਆਂ ਕਹਿ ਲਓ ਜਿਨ੍ਹਾਂ ਨੂੰ ਅਜੇ 19-20 ਨਹੀਂ ਹੈ, ਉਹਨਾਂ ਨੂੰ ਉਹ ਚੀਜ਼ ਇਨ ਲੱਗਦੀ ਹੈ, ਥੋੜ੍ਹਾ ਹਾਈ ਟ੍ਰੈਂਡ ਆ ਅੱਜਕੱਲ੍ਹ, ਹੈ ਨਾ। ਸੋ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਚੀਜ਼ ਲੱਗਦੀ ਹੈ ਕਿ ਵੀ ਯਾਰ ਆਪਾਂ ਕਰਦੇ ਹਾਂ, ਆਪਾਂ ਛਾਪਦੇ ਹਾਂ, ਆਹ ਤਾਂ ਵਧੀਆ ਯਾਰ, ਹੋਰ ਕੀ ਚਾਹੀਦਾ। ਸੋ ਲਾਈਕਸ ਵਧ ਗਏ। ਹਾਂ, ਸੋ ਇੱਕ ਤਰ੍ਹਾਂ ਨਾਲ ਇੱਕ ਉਹ ਲੀਕ ਹੈ ਜਿਹਦੇ ਤੋਂ ਇੱਕ ਪਾਸੇ ਬਹੁਤ ਵਧੀਆ ਹੈ ਅਤੇ ਇੱਕ ਪਾਸੇ ਬਹੁਤ ਹੀ ਮਾੜਾ ਹੈ। ਸੋ ਮੇਰੇ ਖਿਆਲ ਨਾਲ ਉਸ ਲੀਕ ਦੇ ਉੱਪਰ ਸਾਵੇਂ ਤਰੀਕੇ ਨਾਲ ਤੁਰ ਕੇ ਅੱਗੇ ਵਧਣ ਦੀ ਲੋੜ ਹੈ ਅਤੇ ਮੇਰੇ ਖਿਆਲ ਨਾਲ ਹੋਰਨਾਂ ਕੋਲੋਂ ਤਾਂ ਆਸ ਨਹੀਂ ਹੁੰਦੀ। ਬੰਦਾ ਕਹਿੰਦੇ ਹੁੰਦੇ ਵੀ ਆਪਣਾ ਘਰ ਪਹਿਲਾਂ ਆਪ ਹੀ ਸਵਾਰਨਾ ਪੈਂਦਾ, ਜੇ ਆਪਾਂ ਇਹ ਸ਼ੁਰੂਆਤ ਆਪਾਂ ਅੱਜ ਆਪਣੇ ਘਰ ਤੋਂ ਕਰਾਂਗੇ, ਆਪਣੇ ਆਪ ਤੋਂ ਕਰਾਂਗੇ, ਫਿਰ ਹੌਲੀ ਹੌਲੀ ਆਪਾਂ ਆਂਢ ਗੁਆਂਢ ਨੂੰ, ਮੁਹੱਲੇ ਨੂੰ, ਗਲੀ ਨੂੰ, ਪਿੰਡ ਨੂੰ, ਗ੍ਰਾਂ ਨੂੰ, ਸ਼ਹਿਰ ਨੂੰ, ਸਟੇਟ ਨੂੰ ਤੇ ਫਿਰ ਦੇਸ਼ ਨੂੰ ਆਪਾਂ ਸਵਾਰ ਸਕਦੇ। ਹਾਂ, ਕਿਉਂਕਿ ਵੈਸੇ ਵੀ ਨਾ ਮੈਂ ਕੁਝ ਲਾਈਨਾਂ ਪੜ੍ਹੀਆਂ ਸੀ ਬਹੁਤ ਪਹਿਲਾਂ, ਹੈ ਨਾ, ਉਹ ਲਾਈਨਾਂ ਵਾਕਈ ਬੰਦੇ ਨੂੰ ਸੋਚਣ ਲਈ ਮਜਬੂਰ ਕਰਦੀਆਂ ਨੇ। ਕਹਿੰਦੇ ਕਿ ਭਾਰਤ ਇੱਕ ਆਜ਼ਾਦ ਮੁਲਕ ਹੈ ਐਂਡ ਉੱਥੋਂ ਦੇ ਆਜ਼ਾਦੀ ਦਿਵਸ ਦੇ ਉੱਪਰ ਭਾਰਤ ਦੇ ਆਜ਼ਾਦ ਬਸ਼ਿੰਦਿਆਂ ਨੂੰ ਉੱਥੋਂ ਦਾ ਆਜ਼ਾਦ ਪ੍ਰਾਈਮ ਮਿਨਿਸਟਰ ਇੱਕ ਬੁਲੇਟ ਪਰੂਫ ਗਲਾਸ ਦੇ ਵਿੱਚ ਖੜ ਕੇ ਤੇ ਆਜ਼ਾਦੀ ਦਾ ਭਾਸ਼ਣ ਦਿੰਦਾ। ਸੋ ਉਹ ਚੀਜ਼ਾਂ ਉਵੇਂ ਹੀ ਚੱਲਦੀਆਂ ਰਹਿਣੀਆਂ ਨੇ। ਇਹ ਗਰਾਊਂਡ ਲੈਵਲ ਤੋਂ ਜੇ ਸ਼ੁਰੂ ਕਰਾਂਗੇ ਤਾਂ ਹੀ ਹੌਲੀ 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 ਅੱਗੇ ਵਧੇਗਾ। ਸਭ ਤੋਂ ਪਹਿਲਾਂ ਸਾਨੂੰ ਆਪਣੇ ਆਪ ਨਾਲ ਇਮਾਨਦਾਰ ਹੋਣ ਦੀ ਲੋੜ ਹੈ, ਉਸ ਤੋਂ ਬਾਅਦ 'ਚ ਸਾਰੀਆਂ ਚੀਜ਼ਾਂ ਆਉਂਦੀਆਂ ਨੇ। ਫਿਲਹਾਲ ਆਜ਼ਾਦੀ ਦਿਵਸ ਦੀਆਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਜੀ, ਕਿਉਂਕਿ ਇਹ ਮੁਬਾਰਕਬਾਦ ਇਸ ਲਈ ਵੀ ਬਣਦੀ ਹੈ ਕਿਉਂਕਿ ਜਿਨ੍ਹਾਂ ਨੇ ਇਸ ਧਰਤੀ ਨੂੰ ਆਜ਼ਾਦ ਕਰਵਾਉਣ ਲਈ, ਇੱਕ ਆਇਡੈਂਟੀ ਨੂੰ ਹਾਸਲ ਕਰਨ ਦੇ ਲਈ ਕੁਰਬਾਨੀਆਂ ਦਿੱਤੀਆਂ, ਉਹਨਾਂ ਕੁਰਬਾਨੀਆਂ ਨੂੰ ਅਸੀਂ ਨੀਵਾਂ ਨਹੀਂ ਵਿਖਾ ਸਕਦੇ। ਉਹਨਾਂ ਦੇ ਅੱਗੇ ਤਾਂ ਉਮਰ ਸਾਨੂੰ ਸਿਰ ਝੁਕਾਉਣਾ ਪਏਗਾ ਅਤੇ ਅਸੀਂ ਅੱਜ ਵੀ ਝੁਕਾਉਂਦੇ ਹਾਂ। ਸੋ ਠੀਕ ਹੈ, ਮੁਸ਼ਕਲਾਂ ਅੜਚਣਾਂ ਆਉਂਦੀਆਂ ਨੇ, ਉਹਨਾਂ ਨੂੰ ਦੂਰ ਕਰਨਾ ਜਾਂ ਉਹਨਾਂ ਤੋਂ ਪਾਰ ਪਾਉਣਾ ਵੀ ਇੱਕ ਇਨਸਾਨ ਦਾ ਹੀ ਫਰਜ਼ ਹੈ। ਸੋ ਆਪਾਂ ਇੱਕ ਚੰਗੇ ਇਨਸਾਨ ਬਣੀਏ। ਸੋ ਉਹਦੇ ਲਈ ਅਸੀਂ ਦੁਆ
ਆਜ਼ਾਦੀ ਦਿਵਸ ਦੀਆਂ ਇੱਕ ਵਾਰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਫਿਲਹਾਲ ਪ੍ਰਾਈਮ ਏਸ਼ੀਆ ਟੀਵੀ ਦੇ ਇਸ ਪ੍ਰੋਗਰਾਮ ਨੂੰ ਇੱਥੇ ਸਮੇਟਣ ਦਾ ਸਮਾਂ ਹੋ ਗਿਆ ਜੀ। ਤੁਸੀਂ ਇਸ ਪ੍ਰੋਗਰਾਮ ਨੂੰ ਜਾਂ ਹੋਰਨਾਂ ਪ੍ਰੋਗਰਾਮਾਂ ਨੂੰ ਵੀ ਦੇਖ ਸਕਦੇ ਹੋ ਯੂਟਿਊਬ ਦੇ ਉੱਪਰ ਜਾ ਕੇ, ਫੇਸਬੁੱਕ 'ਤੇ, ਜਾਂ ਫਿਰ ਸਾਡੀ ਐਪ ਹੈ, ਤੁਸੀਂ ਆਪਣੇ ਫੋਨ 'ਚ ਡਾਊਨਲੋਡ ਕਰ ਸਕਦੇ ਹੋ ਪ੍ਰਾਈਮ ਏਸ਼ੀਆ ਟੀਵੀ ਦੇ ਨਾਮ ਤੋਂ, ਪ੍ਰਾਈਮ ਏਸ਼ੀਆ ਟੀਵੀ ਕੈਨੇਡਾ ਦੇ ਨਾਮ ਤੋਂ। ਬਾਕੀ ਆਪਣੇ ਜਿਹੜੇ ਵਿਚਾਰ ਨੇ ਉਹ ਸਾਡੇ ਤਾਈਂ ਤੁਸੀਂ ਵਟਸਐਪ ਦੇ ਜ਼ਰੀਏ ਪਹੁੰਚਾ ਸਕਦੇ ਹੋ। ਉਸ ਤੋਂ ਇਲਾਵਾ ਜਿਹੜੀਆਂ ਵੀ ਵੀਡੀਓਜ਼ ਤੁਹਾਨੂੰ ਚੰਗੀਆਂ ਲੱਗਣੀਆਂ, ਜੋ ਸੁਝਾਅ ਹੋਏ ਉਹ ਤੁਸੀਂ ਉਹਦੇ ਥੱਲੇ ਵੀਡੀਓ ਦੇ ਥੱਲੇ ਕਮੈਂਟ ਕਰਕੇ, ਚਾਹੇ ਉਹ ਫੇਸਬੁੱਕ ਹੈ ਜਾਂ ਯੂਟਿਊਬ ਹੈ, ਉਹਦੇ ਥੱਲੇ ਕਮੈਂਟ ਕਰ ਸਕਦੇ ਹੋ। ਫਿਲਹਾਲ ਇਜਾਜ਼ਤ ਜੀ, ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ। ਜੱਜ ਦਾ ਵਿਚਾਰ।